ਕਿਉਂਕਿ ਇਨਵੈਸਟਰਸ ਕਈ ਇਸ ਵੇਲੇ ਬੁਰੀ ਤਰ੍ਹਾਂ ਫਸੇ ਹੋਏ ਜਿਨ੍ਹਾਂ ਦਾ ਕੈਸ਼ ਫਲੋ ਨੈਗੇਟਿਵ ਚੱਲ ਰਿਹਾ। ਹੋਰ ਚੀਜ਼ ਸੀਗੀ ਜਿਹੜੀ ਲੋਕਾਂ ਨੂੰ ਬਹੁਤ ਗਲਤਫਹਿਮੀ ਹੈਗੀ ਸੀਗੀ ਕਿਉਂਕਿ ਮਾਰਕੀਟ 'ਚ ਬਬਲ ਆਈ ਉੱਦਾਂ। ਪਰ ਹੁਣ ਤੁਹਾਨੂੰ ਉਹ ਕਿਹੜੇ ਫੈਕਟਰ ਲੱਗਦੇ ਆ ਜਿਹਦੇ ਕਰਕੇ ਮਾਰਕੀਟ ਅਪ ਜਾਏਗੀ? ਜੇ ਅਰਜੈਂਸੀ ਆ ਗਈ ਫਿਰ ਤਾਂ ਕੰਮ ਖਤਮ ਹੋ ਗਿਆ ਦੁਬਾਰਾ। ਇਸ ਵੇਲੇ ਜਿਹੜੀ ਇੱਕ ਚੀਜ਼ ਅਨਪ੍ਰੈਡਿਕਟੇਬਲ ਹੈ ਉਹ ਹੈਗੀ ਟੈਰਿਫਸ। ਤਾਂ ਰੀਅਲ ਸਟੇਟ ਲਗਜ਼ਰੀ ਨਹੀਂ ਹੈ, ਰੀਅਲ ਸਟੇਟ ਨੈਸੈਸਿਟੀ ਹੈ। ਅੱਜ ਆਪਣੇ ਨਾਲ ਹੈ ਅਮਿਤ ਏਰੀ ਜੀ, ਜੋ ਕਿ ਵਾਟਰਲੂ ਰੀਜਨ 'ਚ ਰੀਅਲ ਸਟੇਟ 'ਚ ਇੱਕ ਵੱਡਾ ਨਾਮ ਹੈਗੇ ਆ। ਆਲਮੋਸਟ ਮੋਰ ਦੈਨ 20 ਸਾਲਾਂ ਤੋਂ ਇਹ ਇਸ ਬਿਜ਼ਨਸ ਨਾਲ ਜੁੜੇ ਹੋਏ ਆ। ਆਪਣੇ ਵੱਡੇ ਭਰਾ ਹਮੇਸ਼ਾ ਜਿੱਥੇ ਕਿਤੇ ਕੋਈ ਜ਼ਰੂਰਤ ਹੁੰਦੀ ਹੈ ਮੈਂਟਰ ਕਰਦੇ ਆ, ਕਿਤੇ ਵੀ ਕੋਈ ਰਾਏ ਮਸ਼ਵਰਾ ਕਰਨਾ ਹੁੰਦਾ ਇਹਨਾਂ ਨਾਲ ਕਰਦੇ ਆ। ਅੱਜ ਮੌਕਾ ਮਿਲਿਆ ਇਹਨਾਂ ਨਾਲ ਗੱਲ ਕਰਨ ਦਾ, ਕਿਉਂ ਨਹੀਂ ਇਹਨਾਂ ਦਾ ਜਿਹੜਾ ਐਕਸਪੀਰੀਅੰਸ ਹੈ ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ। ਅਤੇ ਅੱਜ ਦਾ ਟਾਈਮ ਹੈ ਉਹ ਆਪਾਂ ਨੂੰ ਪਤਾ ਹੈ ਕਿ ਇਹ ਟਾਈਮ ਹੈ ਜਿਹੜਾ ਅਨਸਰਟਨ ਟਾਈਮ ਹੈ, ਸਪੈਸ਼ਲੀ ਇਨ ਕੈਨੇਡੀਅਨ ਇਕਨੋਮੀ, ਕੈਨੇਡੀਅਨ ਰੀਅਲ ਸਟੇਟ ਮਾਰਕੀਟ ਹੈ। ਲੋਕਾਂ ਨੂੰ ਸਮਝ ਨਹੀਂ ਆ ਰਹੀ ਕਿ ਕੀ ਕੀਤਾ ਜਾਵੇ, ਅਤੇ ਇਹਨਾਂ ਦਾ ਇਨਸਾਈਟ ਇਸ ਵਾਸਤੇ ਲੈਂਦੇ ਆ। ਵੈਲਕਮ ਅਮਿਤ ਜੀ। ਥੈਂਕ ਯੂ ਜੀ। ਥੈਂਕ ਯੂ। ਬੜਾ ਅੱਜ ਵਧੀਆ ਮੌਕਾ ਹੈ ਕਿ ਤੁਹਾਡੇ ਨਾਲ ਗੱਲ ਕਰਨ ਦਾ ਟਾਈਮ ਮਿਲ ਰਿਹਾ, ਅਤੇ ਤੁਹਾਡੀ ਜਿਹੜੀ ਨੌਲੇਜ ਹੈ ਉਹ ਸਾਡੇ ਸਰੋਤਿਆਂ ਤੱਕ ਪਹੁੰਚਾਉਣ ਦੀ ਆਪਾਂ ਕੋਸ਼ਿਸ਼ ਕਰਦੇ ਹਾਂ ਅੱਜ। ਤੇ ਗੱਲ ਇੱਥੋਂ ਹੀ ਸ਼ੁਰੂ ਕਰਦੇ ਹਾਂ। ਜਿਹੜੀ ਰੀਅਲ ਸਟੇਟ ਦੀ ਮਾਰਕੀਟ ਹੈ ਇਸ ਵੇਲੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਲੋਕਾਂ ਨੂੰ ਕੁਝ ਸਮਝ ਨਹੀਂ ਆ ਰਿਹਾ ਕੀ ਕਰਨ ਉਹ। ਦੇਖੋ ਵਿਕਰਮ ਜੀ, ਜਿਹੜੇ ਰੀਅਲ ਸਟੇਟ ਦੇ ਜਿਹੜੇ ਮੇਨ ਚੀਜ਼, ਅਸੀਂ ਕੋਈ ਵੀ ਚੀਜ਼ ਦੇਖਦੇ ਹਾਂ, ਰੀਅਲ ਸਟੇਟ ਕੋਈ ਵੀ ਬੰਦਾ ਲੈਂਦਾ ਹੈ ਉਹ ਲੌਂਗ ਟਰਮ ਜ਼ਿਆਦਾ ਗੋਲ ਹੁੰਦਾ ਹੈ। ਮੋਸਟਲੀ ਪੀਪਲ ਆਪਣੇ ਪਰਸਨਲ ਯੂਜ਼ ਲਈ ਖਰੀਦਦੇ ਆ। ਉਹਦੀ ਵੀ ਜਿਹੜੀ ਵਿਜ਼ਨ ਹੁੰਦੀ ਹੈ ਘੱਟੋ ਘੱਟ 5 ਤੋਂ 10 ਸਾਲ ਦੀ ਵਿਜ਼ਨ ਹੁੰਦੀ ਹੈ। ਹਾਂਜੀ। ਜੇ ਕੋਈ ਇਨਵੈਸਟਮੈਂਟ ਵੀ ਕਰਨੀ ਹੈ ਰੀਅਲ ਸਟੇਟ 'ਚ ਤਾਂ ਯੂਜ਼ਲੀ ਲੌਂਗ ਟਰਮ ਇਨਵੈਸਟਮੈਂਟ ਜਿਹੜੀ ਹੈ ਦੈਟ ਯੂ ਕੈਨ ਨਾਟ ਗੋ ਰੋਂਗ। ਸੋ ਉਹਦੇ ਹਿਸਾਬ ਨਾਲ ਹੁੰਦੀ। ਸੋ ਅਸੀਂ ਜਦੋਂ ਮਾਰਕੀਟ ਨੂੰ ਅਸੈਸ ਕਰਨਾ ਤਾਂ ਅਸੈਸ ਅਸੀਂ ਇਹ ਕਰਦੇ ਹਾਂ ਕਿ ਪਿਛਲੇ 50 ਸਾਲ ਦੇ ਵਿੱਚ ਮਾਰਕੀਟ ਨੇ ਕਿੱਦਾਂ ਪਰਫਾਰਮ ਕੀਤਾ ਅਤੇ ਅੱਗੇ 30 ਸਾਲ ਦੇ ਮਾਰਕੀਟਸ ਕੀ ਨੇ। ਹੁਣ ਅਸੀਂ ਜਿਹੜੀ ਗੱਲ ਕਰ ਰਹੇ ਵਿੱਚ ਟੈਂਪਰੇਰੀ ਫਲਕਚੁਏਸ਼ਨ ਹੁੰਦੀ ਹੈ। ਸੋ ਉਹਦੇ ਵਿੱਚ ਪਿਛਲੇ 50 ਸਾਲ ਤੋਂ ਰੀਅਲ ਸਟੇਟ ਦੀ ਜਿਹੜੀ ਗਰੋਥ ਹੈ 7% ਕੰਪਾਊਂਡਡ ਗਰੋਥ ਆਈ ਹੈ। ਠੀਕ ਹੈ ਜੀ। ਜਿਹੜੇ 55,000 ਦੇ ਡਿਟੈਚ ਹੋਮ ਸੀ ਟੋਰਾਂਟੋ ਦੇ ਵਿੱਚ, ਉਹ 1.1 ਮਿਲੀਅਨ ਦੇ ਉੱਤੇ ਪਹੁੰਚੇ ਨੇ। ਸੋ ਜੇ ਤੁਸੀਂ ਇਹਨੂੰ ਸਿੰਪਲ ਐਪਰੀਸੀਏਸ਼ਨ ਦੇਖਦੇ ਤਾਂ 15%, ਜੇ ਕੰਪਾਊਂਡਡ ਦੇਖਦੇ ਤਾਂ 7%। ਦੂਸਰਾ ਵੱਡਾ ਜਿਹੜਾ ਫੈਕਟਰ ਹੈ ਕਿ ਅਸੀਂ ਇਹ ਦੇਖ ਰਹੇ ਹਾਂ ਕਿ ਪਾਪੂਲੇਸ਼ਨ ਗਰੋਥ ਕਿੰਨੀ ਹੋ ਰਹੀ ਹੈ ਅਤੇ ਇਕਨੋਮਿਕ ਗਰੋਥ ਕਿੱਥੇ ਜਾ ਰਹੀ ਹੈ। ਜਿਹੜੀਆਂ ਇਕੋਨਮੀਜ਼ ਅੱਜ 2025 ਦੇ ਵਿੱਚ, ਕਈ ਇਕੋਨਮੀਜ਼ ਜਿਹੜੀਆਂ 4-5 ਟ੍ਰਿਲੀਅਨ ਤੇ ਨੇ, ਉਹਨਾਂ ਨੇ 15-20 ਟ੍ਰਿਲੀਅਨ ਤੇ ਪਹੁੰਚ ਜਾਣਾ। ਹਾਂਜੀ। ਜਿਹੜੀਆਂ ਅੱਜ ਅਰਾਊਂਡ 18-20 ਟ੍ਰਿਲੀਅਨ ਤੇ ਨੇ, ਦੇ ਗੋਣਾ ਹਿੱਟ 30 ਤੋਂ 40 ਟ੍ਰਿਲੀਅਨ। ਸੋ ਦੋ ਚੀਜ਼ਾਂ ਹੋ ਰਹੀਆਂ ਨੇ, ਇੱਕ ਤਾਂ ਪਾਪੂਲੇਸ਼ਨ ਵੱਧ ਰਹੀ ਹੈ, ਇੱਕ ਉੱਪਰੋਂ ਇਕਨੋਮਿਕ ਗਰੋਥ ਆ ਰਹੀ ਹੈ। ਕਿਹੜੀ ਚੀਜ਼ ਨਹੀਂ ਗਰੋ ਕਰ ਰਹੀ? ਲੈਂਡ। ਸੋ ਰੀਅਲ ਸਟੇਟ ਇਨ ਦਾ ਲੌਂਗ ਪੀਰੀਅਡ ਆਫ ਟਾਈਮ ਉਹਨੇ ਉੱਤੇ ਜਾਣਾ ਹੀ ਜਾਣਾ ਹੈ, ਕਿਉਂਕਿ ਜਿਹੜੇ ਇਹ ਫੈਕਟਰਸ ਨੇ ਦੇ ਆਰ ਸਟੈਕਡ ਇਨ ਫੇਵਰ ਆਫ ਦੈਟ। ਹੁਣ ਅਸੀਂ ਗੱਲ ਕਰਦੇ ਹਾਂ ਜਿਹੜੀ ਕਰੰਟ ਸਿਚੁਏਸ਼ਨ 'ਚ ਜਿਹੜਾ ਪ੍ਰਾਈਸ ਪੁਆਇੰਟ ਸੀਗਾ 2021 ਤੋਂ, ਹਾਂਜੀ, 2022 ਦੇ ਵਿੱਚ 35 ਤੋਂ 40% ਦਾ ਜੰਪ ਆਇਆ ਸੀ। ਹਾਂ, ਜਿਹੜਾ ਸੈਪਟੰਬਰ 2021 ਤੋਂ ਲੈ ਕੇ ਮਾਰਚ 2022 6 ਮਹੀਨਿਆਂ ਦੇ ਵਿੱਚ ਤਕਰੀਬਨ। ਹਾਂਜੀ। ਹੁਣ ਤੁਸੀਂ ਦੇਖੋ ਇਹ ਜਿੰਨੀ ਪਿਛਲੀ ਜਿਹੜੀ ਵੀ ਗਰੋਥ ਸੀ ਉਹਦੇ ਨਾਲ ਇਹ ਮੈਚ ਨਹੀਂ ਸੀ ਕਰ ਰਿਹਾ। ਪਿੱਛੇ ਕਈ ਵਾਰੀ ਆਇਆ 15-20% ਦਾ ਵੀ ਜੰਪ, ਉਹ ਸਿਰਫ ਕੈਚਅਪ ਕਰ ਰਿਹਾ ਸੀ ਮਾਰਕੀਟ ਨੂੰ। ਪਰ ਜਿਹੜਾ ਇਹ ਜੰਪ ਸੀਗਾ ਇਟ ਵਾਸ ਟੂ ਬਿਗ, ਜਿਹੜਾ ਕਿ ਉਹਨਾਂ ਅਲਾਈਨ ਨਹੀਂ ਕਰਦਾ ਜਿਹੜੀ ਰੀਅਲ ਸਟੇਟ ਦੀ ਗਰੋਥ ਨੈਚੁਰਲ ਗਰੋਥ ਹੈ। ਹਾਂ, ਗੈਨਰੀ। ਸੋ ਉਹਦੇ ਨਾਲ ਕੀ ਹੋਇਆ ਕਿ ਇਹਨਾਂ ਨੇ ਸਾਰੇ ਜਿਹੜੇ ਆਪਣੇ ਮੈਜਰਸ ਲਾਏ, ਇੰਟਰਸਟ ਰੇਟਸ ਹਾਈਕ ਕਰਤੀਆਂ, ਫੋਰਨ ਬਾਇਰ ਨੂੰ ਟੋਟਲੀ ਬਲੌਕ ਕਰ ਦਿੱਤਾ ਇਨਵੈਸਟ ਕਰਨ ਤੋਂ। ਉਹਦੇ ਨਾਲ ਮਾਰਕੀਟ ਜੁਲਾਈ ਆਉਂਦੇ 2021 ਦੇ ਪ੍ਰਾਈਸ ਤੇ ਵਾਪਸ ਚਲੀ ਗਈ। ਹਾਂਜੀ। ਵਾਟਰਲੂ ਰੀਜਨ ਜਿੱਦਾਂ 8.5 ਲੱਖ ਦਾ ਡਿਟੈਚ ਸੀਗਾ ਐਵਰੇਜ, ਤੇ ਉਹ 1.2 ਤੇ ਪਹੁੰਚ ਗਿਆ ਸੀ, ਦੁਬਾਰਾ 8.5 ਤੇ ਆ ਗਿਆ। ਸਿੰਸ ਦੈਨ ਹੁਣ ਜੇ ਮੈਂ ਅੱਜ ਦਾ ਡੇਟਾ ਦੇਖਾਂ ਤਾਂ ਇਸ ਵੇਲੇ 9 ਲੱਖ ਤੇ ਪਹੁੰਚਿਆ। ਹਾਂਜੀ। ਸੋ ਦੈਟ ਮੀਨਸ ਕਿ ਜਿਹੜਾ ਉਸ ਪ੍ਰਾਈਸ ਤੋਂ ਉਹ ਮੁਸ਼ਕਿਲ ਨਾਲ 6-7% ਸਿਰਫ ਹੋਰ ਵਧਿਆ। ਹਾਂਜੀ। ਹੁਣ ਕਿੱਥੇ ਚੀਜ਼ਾਂ ਫੇਵਰ 'ਚ ਨੇ ਉਹਨੂੰ ਦੇਖਦੇ ਹਾਂ ਅਸੀਂ। ਜਦੋਂ ਅਸੀਂ ਇਹ ਦੇਖ ਰਹੇ ਹਾਂ ਕਿ ਇਨਫਲੇਸ਼ਨ ਹੋ ਰਹੀ ਹੈ, ਹਰ ਚੀਜ਼ 3 ਤੋਂ 3.5% ਦੇ ਉੱਤੇ ਹਿਸਾਬ ਦੇ ਨਾਲ ਮਹਿੰਗੀ ਹੋ ਰਹੀ ਹੈ। Real estate is not an exception. Real estate is actually out performer in that. 50 ਸਾਲ ਦੇ ਇਨਫਲੇਸ਼ਨ ਦਾ ਰੇਟ ਸੀ 3.5%, ਰੀਅਲ ਸਟੇਟ ਦਾ ਰੇਟ ਸੀ 7%।
ਰਾਈਟ। ਸੋ ਰੀਅਲ ਸਟੇਟ ਨੇ ਵੀ ਤੇ ਨਾਲ ਐਕਸਪੈਂਸਿਵ ਹੋਣਾ ਨਾ, ਜਿਸ ਤਰ੍ਹਾਂ ਹਰ ਚੀਜ਼ ਐਕਸਪੈਂਸਿਵ ਹੋ ਰਹੀ ਹੈ ਇਨਫਲੇਸ਼ਨ ਦੇ ਨਾਲ, ਰੀਅਲ ਸਟੇਟ ਨੇ ਵੀ ਹੋਣਾ। ਹੁਣ ਇਹ ਪਿਛਲੇ 4 ਸਾਲ ਤੋਂ ਉੱਥੇ ਹੀ ਖੜੀ ਹੈ, ਜਦ ਕਿ ਹਰ ਚੀਜ਼ ਅੱਗੇ ਵੱਧ ਰਹੀ ਇਨਫਲੇਟ ਹੋਈ ਹੈ। ਸਹੀ ਹੈ। ਸੋ ਉਹ ਕਿਉਂ ਖੜੀ ਹੈ, ਵੀ ਆਲ ਨੋ, ਕਿਉਂਕਿ ਗਵਰਨਮੈਂਟ ਨੇ ਆਰਟੀਫਿਸ਼ੀਅਲੀ ਉਹਨੂੰ ਥੱਲੇ ਲੈ ਕੇ ਆਂਦਾ ਕੰਟਰੋਲ ਕਰਨ ਦੇ ਲਈ 3-4% ਇੰਟਰਸਟ ਰੇਟ ਦਬਾ ਕੇ ਉਹਨੂੰ, ਮਾਰਕੀਟ ਨਹੀਂ ਸੀ ਉਹਨੂੰ ਥੱਲੇ ਲੈ ਕੇ ਆ ਰਹੀ, ਮਾਰਕੀਟ ਤਾਂ ਵਾਸ ਟੂ ਹਾਟ। So basically artificially they suppressed it. ਹਾਂਜੀ ਦੇਖੋ 2008 ਦੀ ਜਿਹੜੀ ਰੀਅਲ ਸਟੇਟ ਸੀਗੀ US ਦੀ, ਹਾਂਜੀ, ਉਹ ਮਾਰਕੀਟ ਇੰਡਿਊਸ ਸੀਗੀ। ਹਾਂ, ਜਦੋਂ ਲੇਮਨ ਬ੍ਰਦਰਸ ਦਾ ਜਿਹੜਾ ਆਪਣਾ ਮਾਰਗੇਜ ਜਿਹੜਾ ਕ੍ਰੈਸ਼ ਹੋਇਆ ਉਦੋਂ, ਉਹ ਮਾਰਕੀਟ ਵੀਕ ਸੀ, ਮਾਰਕੀਟ ਦੇ ਪੈਰਾਮੀਟਰਸ ਬੈਡ ਸੀ, ਉਹਦੇ ਕਰਕੇ ਡਿੱਗੀ ਸੀ। ਹਾਂਜੀ, ਜਿਹੜੀ ਹੁਣ ਦੀ ਹੈਗੀ ਆ, ਇਹ ਮਾਰਕੀਟ ਨੇ ਨਹੀਂ ਸਿੱਟਿਆ, ਇਹ ਗਵਰਨਮੈਂਟ ਇੰਡਿਊਸਡ ਹੈ। ਗਵਰਨਮੈਂਟ ਨੇ ਦੇਖਿਆ ਕਿ ਇਨਫਲੇਸ਼ਨ ਟੂ ਹਾਈ ਹੋ ਰਹੀ ਹੈ, ਟੂ ਹੌਟ ਹੈ, ਮਾਰਕੀਟ ਰੈਡ ਹੌਟ ਹੈ, ਉਹਨੂੰ ਕੂਲ ਡਾਊਨ ਕੀਤਾ। ਸੋ ਵੀ ਹੈਵ ਟੂ ਬੀ ਕਲੀਅਰ ਅਬਾਊਟ ਦੈਟ ਕਿ ਮਾਰਕੀਟ ਆਪਣੇ ਆਪ ਨਹੀਂ ਡਿੱਗੀ, ਇਹ ਮਾਰਕੀਟ ਕੂਲ ਆਫ ਕਰਾਈ ਗਈ ਹੈ। ਪਰ ਹੁਣ ਜੇ ਆਪਾਂ ਲਾਈਏ ਵੀ ਮਾਰਕੀਟ ਕੂਲ ਆਫ ਕਰਾਈ ਗਈ ਹੈ, ਹੁਣ ਇਹ ਮਾਰਕੀਟ ਤੁਹਾਨੂੰ ਕੀ ਲੱਗਦਾ ਵੀ ਗਵਰਨਮੈਂਟ ਦੀ ਹੈਲਪ ਨਾਲ ਉੱਪਰ ਜਾਏਗੀ ਜਾਂ ਮਾਰਕੀਟ ਆਪਣੇ ਆਪ ਉੱਪਰ ਨੈਚੁਰਲ ਫੋਰਸਸ ਜਾਂ ਜਿਹੜੀਆਂ ਉਹਨੂੰ ਪਿਕ ਕਰਨਗੀਆਂ ਮਾਰਕੀਟ ਨੂੰ? ਦੇਖੋ ਜਦੋਂ 22 ਦੇ ਵਿੱਚ ਵੀ ਇੰਨੀ ਗਰੋਥ ਆਈ, ਪਿਛਲੇ ਇੰਨੇ ਸਾਲਾਂ ਦੇ ਵਿੱਚ ਇੰਨੀ ਗਰੋਥ ਆਈ, ਉਹਦੇ ਪਿੱਛੇ ਕਾਰਨ ਕੀ ਸੀ? ਉਹਦੇ ਪਿੱਛੇ ਕਾਰਨ ਹੈ ਡਿਮਾਂਡ ਐਂਡ ਸਪਲਾਈ। ਕੈਨੇਡਾ ਦੇ ਵਿੱਚ ਇਸ ਵੇਲੇ G7 ਕੰਟਰੀਜ਼ ਦੇ ਵਿੱਚ ਬਾਟਮ ਤੇ ਆ ਅਸੀਂ, ਜਿਹੜੀ ਹਾਊਸਿੰਗ ਰੇਸ਼ੋ ਦੇ ਮੁਤਾਬਕ। G7 countries, people into houses, like for 1,000 people, how many houses are available? Okay, ਉਸ ਦੇ ਵਿੱਚ ਜਿਹੜੀ ਉਹਨਾਂ ਦੀ ਰੇਸ਼ੋ ਹੈ ਉਹ ਹੈ 500 ਦੀ, ਤੇ ਜਿਹੜੀ ਸਾਡੀ ਰੇਸ਼ੋ ਹੈ ਉਹ ਹੈਗੀ ਹੈ ਅਰਾਊਂਡ ਜਿਹੜੀ ਅਰਾਊਂਡ 370-380 ਦੇ ਕਿਹੜੇ ਹਾਊਸਸ ਨੇ। ਫਿਰ ਦੂਸਰਾ ਕੀ ਹੋਇਆ ਕਿ ਹੁਣ ਜਦੋਂ ਪ੍ਰਾਈਸਿਸ ਉੱਤੇ ਗਏ, ਹਾਂਜੀ, ਤੇ ਉਹਨਾਂ ਨੇ ਜਦੋਂ ਇੰਟਰਸਟ ਰੇਟ ਵਗੈਰਾ ਨਾਲ ਕੰਟਰੋਲ ਕੀਤਾ, ਮਾਰਕੀਟਸ ਥੱਲੇ ਡਿੱਗਣ ਦੇ ਨਾਲ ਡਿਮਾਂਡ ਐਂਡ ਸਪਲਾਈ ਐਕਚੁਅਲੀ ਵਰਸਟ ਹੋਈ ਹੈ। ਉਹਦਾ ਰੀਜ਼ਨ ਇਹ ਹੈ, ਔਰ ਇਹ ਵੀ ਚੀਜ਼ ਮੈਂ ਕਲੀਅਰ ਕਰਨਾ ਚਾਹੁੰਦਾ, ਲੋਕੀ ਕਈ ਵਾਰੀ ਕਹਿੰਦੇ ਨੇ ਕਿ ਹੁਣ ਤਾਂ ਇਨਵੈਂਟਰੀ ਬਹੁਤ ਹੈ, ਬਹੁਤ ਪ੍ਰੋਡਕਟ ਮਾਰਕੀਟ ਹੈ। ਨਹੀਂ, ਇਨਵੈਂਟਰੀ ਵੈਸੇ ਘਟੀ ਹੈ, ਘਟੀ ਹੈ, ਪਰ ਉਹ ਵਿਕਦੀ ਨਹੀਂ ਪਈ, ਇਸ ਵਾਸਤੇ ਜ਼ਿਆਦਾ ਲੱਗਦੀ ਹੈ। ਹਾਂਜੀ, ਸੋ ਕਿਉਂਕਿ ਹੁਣ ਤੁਸੀਂ ਦੇਖੋ ਜਦੋਂ 20% ਮਾਰਕੀਟ ਦਾ ਪ੍ਰਾਈਸ ਉੱਡਿਆ, ਤੇ ਜਿਹੜੇ ਬਿਲਡਰਸ ਦੇ ਪ੍ਰੋਜੈਕਟ ਸੀਗੇ, ਕਾਫੀ ਪ੍ਰੋਜੈਕਟਸ ਉਹ ਪ੍ਰੋਫਿਟੇਬਲ ਨਹੀਂ ਰਹਿ ਗਏ। ਜਦੋਂ ਪ੍ਰੋਫਿਟੇਬਲ ਨਹੀਂ ਰਹਿ ਗਏ ਤਾਂ ਉਹ ਤਾਂ ਆਫ ਹੋ ਗਏ ਨਾ ਮਾਰਕੀਟ ਤੋਂ। ਸੋ ਇਹਦੇ ਕਰਕੇ ਜਿਹੜੀ ਮਾਰਕੀਟ ਹੈਗੀ ਹੈ ਉਹਦੇ ਵਿੱਚ ਡਿਮਾਂਡ ਐਂਡ ਸਪਲਾਈ ਵਰਸਟ ਹੋਈ ਹੈ। ਸੋ ਮਾਰਕੀਟ ਕਿਉਂ ਉੱਤੇ ਜਾਏਗੀ? ਕਿਉਂਕਿ ਡਿਮਾਂਡ ਐਂਡ ਸਪਲਾਈ ਜਿਹੜੀ ਹੈਗੀ ਹੈ ਦੈਟ ਇਜ਼ ਗੋਨਾ ਫੇਵਰ ਦੈਟ, ਕਿ ਵੀ ਮਾਰਕੀਟ ਉੱਤੇ ਜਿਹੜੀ ਰੀਅਲ ਸਟੇਟ ਦੀ ਉਹ ਜਾਏਗੀ। ਦੂਸਰੀ ਚੀਜ਼, ਰੀਅਲ ਸਟੇਟ ਇੱਕ ਕੱਲੀ ਨੈਸੈਸਿਟੀ ਹੈ ਜਿਹੜੀ ਐਪਰੀਸ਼ੀਏਟਿੰਗ ਹੈ। ਫੂਡ depreciating ਹੈ, ਕੱਪੜੇ depreciating ਹੈ, automobiles depreciating ਹੈ, only thing which is appreciating is the house, right? ਪਰ ਇਹਦੇ ਚ ਇੱਕ ਕੁਐਸਚਨ ਮੈਂ ਪੁੱਛਣਾ ਚਾਹੁੰਦਾ, ਨੋ ਡਾਊਟ ਆਪਾਂ ਮਤਲਬ ਜੋ ਹਿਸਟਰੀ ਹੈਗੀ ਹੈ ਜਾਂ ਰੀਸੈਂਟ ਪਾਸਟ ਚ ਜੋ ਚੀਜ਼ਾਂ ਹੋਈਆਂ ਰੀਅਲ ਸਟੇਟ ਦੀਆਂ ਉਹ ਡਿਸਕਸ ਕੀਤੀਆਂ, ਪਰ ਹੁਣ ਤੁਹਾਨੂੰ ਉਹ ਕਿਹੜੇ ਫੈਕਟਰ ਲੱਗਦੇ ਆ ਜਿਹਦੇ ਕਰਕੇ ਮਾਰਕੀਟ ਅਪ ਜਾਏਗੀ, ਤੇ ਕਦੋਂ ਤੁਸੀਂ ਮਾਰਕੀਟ ਦਾ ਜਿਹੜਾ ਰਿਵਾਈਵਲ ਹੈ ਉਹ ਦੇਖ ਰਹੇ ਹੋ? ਮੈਂ ਦੇਖੋ ਤੁਹਾਨੂੰ ਉਹੀ ਕਿਹਾ ਨਾ ਕਿ ਇਸ ਵੇਲੇ ਅਸੀਂ 2021 ਦੇ ਪ੍ਰਾਈਸ ਤੇ ਬੈਠੇ, ਹਰ ਚੀਜ਼ ਇਨਫਲੇਟ ਹੋਈ, ਇਹ ਅਜੇ ਰੁਕੀ ਹੋਈ ਹੈ। ਹਾਂਜੀ, ਰੁਕੀ ਨਹੀਂ ਹੋਈ, ਰੋਕੀ ਹੋਈ। ਹਾਂਜੀ, ਪਰ ਹੁਣ ਇੰਟਰਸਟ ਰੇਟਸ ਥੱਲੇ ਆ ਗਏ ਸੀ, ਇਹਨੇ ਮਾਰਕੀਟ ਨੇ ਤੁਰ ਪੈਣਾ ਸੀ। ਪਰ ਆ ਜਿਹੜੇ ਟਰੰਪ ਟੈਰਿਫਸ ਕਰਕੇ ਲੋਕਾਂ ਨੂੰ ਅਨਸਰਟੇਨਟੀ ਆ ਕੇ ਇਹ ਰੁਕ ਗਈ, ਰਾਈਟ। ਪਰ ਜਿਹੜੀ ਉਹ ਇਨਫਲੇਸ਼ਨ ਤਾਂ ਆਣੀ ਹੈ ਨਾ, ਜੇ ਤੁਸੀਂ ਹੁਣ, ਮੇਰੀ ਪ੍ਰੈਡਿਕਸ਼ਨ ਇਹ ਹੈ ਕਿ 27 ਦੇ ਵਿੱਚ ਤੁਸੀਂ ਆਲਮੋਸਟ ਉਹ ਜਿਹੜੇ 22 ਦੇ ਲਾਗੇ ਪਹੁੰਚ ਜਾਓਗੇ। ਹੁਣ ਇਹਨੂੰ ਅੰਡਰਸਟੈਂਡ ਕਰ ਲਓ ਕਿ ਉਹ 35 ਤੋਂ 40% ਦਾ ਜਿਹੜਾ ਗੇਨ ਹੈ, ਉਹ ਗੇਨ ਹੁਣ ਤੁਹਾਨੂੰ 6 ਸਾਲ ਬਾਅਦ ਆਣਾ ਹੈ। ਠੀਕ ਹੈ ਜੀ। ਉਹ ਜੇ ਤੁਸੀਂ 35-40 ਨੂੰ ਡਿਵਾਈਡ ਕਰਦੇ ਤਾਂ 6% ਸਿੰਪਲ ਗਰੋਥ ਆ ਗਈ। ਪਰ ਜੇ ਅਸੀਂ ਆਹ ਇਨਫਲੇਸ਼ਨ ਹੀ ਲਾਈਏ 3.5 ਤੋਂ 4%, ਹਾਂਜੀ, ਤਾਂ ਤਦ ਤੱਕ 6 ਸਾਲ ਹੋ ਗਏ, 24% ਦਾ ਗਰੋਥ ਵੈਸੇ ਹੀ ਆਣੀ ਚਾਹੀਦੀ। ਉਹ ਤਾਂ ਇਨਫਲੇਸ਼ਨ ਦੇ ਨਾਲ ਹੀ ਆਣੀ। ਕਦੋਂ ਸਮਝਦੇ ਹੋ ਉਹਦਾ ਸਟਾਰਟਿੰਗ ਪੁਆਇੰਟ ਇਸ ਚੀਜ਼ ਦਾ ਕਦੋਂ ਹੈ? ਮਤਲਬ ਜੇ ਆਪਾਂ ਲਾਈਏ ਵੀ ਜਿਹੜਾ ਬਾਟਮ ਹੈ, ਬਾਟਮ ਤੁਹਾਡੇ ਹਿਸਾਬ ਨਾਲ ਹੋ ਗਿਆ ਹੁਣ? ਦੇਖੋ ਬਾਟਮ ਦੇ ਵਿੱਚ ਇਸ ਵੇਲੇ ਜਿਹੜੀ ਇੱਕ ਚੀਜ਼ ਅਨਪ੍ਰੈਡਿਕਟੇਬਲ ਹੈ, ਜਿਹਦੇ ਬਾਰੇ ਕੋਈ ਬੰਦਾ ਉਹਦੇ ਓਪੀਨੀਅਨ ਨਹੀਂ ਦੇ ਸਕਦਾ, ਉਹ ਹੈਗੀ ਟੈਰਿਫਸ ਕਿੱਦਾਂ ਪਲੇ ਕਰਤੇ ਉਹਦੇ ਬਾਰੇ ਆਈ ਕੈਨ ਇਵਨ ਗਿਵ ਦਾ ਕਲੀਅਰ ਆਨਸਰ ਔਨ ਦੈਟ, ਕਿਉਂਕਿ ਟੈਰਿਫਸ ਦੇ ਨਾਲ ਅੱਗੇ ਅਸੀਂ ਕੀ ਪਾਲਿਸੀਜ਼ ਲੈ ਕੇ ਆਉਂਦੇ ਆ, ਕਈ ਅਸੀਂ ਇਨਸੈਂਟਿਵਸ ਵੀ ਦੇ ਸਕਦੇ। ਹੋ ਸਕਦਾ ਉਹ ਇਫੈਕਟ ਪਵੇ ਵੀ ਨਾ, ਜਦੋਂ ਕੋਵਿਡ 'ਚ ਥੱਲੇ ਜਾਣੀ ਸੀ, ਹਾਂਜੀ, ਥੱਲੇ ਜਾਣ ਦੀ ਵਜ੍ਹਾ ਉੱਤੇ ਚਲੇ ਗਈ। ਕਿਉਂ? ਕਿਉਂਕਿ ਮਨੀ ਸਪਲਾਈ ਚੱਲ ਗਈ, ਇਨਸੈਂਟਿਵ ਆ ਗਿਆ। ਸੋ
ਅੱਗੇ ਗਵਰਨਮੈਂਟ ਇਹਨੂੰ ਕਿੱਦਾਂ ਟੈਕਲ ਕਰਦੀ ਹੈ ਟੈਰਿਫਸ ਨੂੰ, ਉਹਦੇ ਬਾਰੇ ਇੱਕ ਅਨਸਰਟੇਨਟੀ ਹੈ। ਪਰ ਜੇ ਤੁਸੀਂ ਬਾਕੀ ਦੇ ਸਾਰੇ ਪੈਰਾਮੀਟਰਸ ਦੇਖਦੇ ਆ, ਇੰਟਰਸਟ ਰੇਟ ਥੱਲੇ ਅੱਗੇ ਨਾਲੋਂ ਕਾਫੀ ਆ ਗਿਆ, ਰਾਈਟ। ਪਰ ਇਹ ਜ਼ਰੂਰ ਹੈ ਇੱਕ ਹੋਰ ਚੀਜ਼ ਸੀਗੀ ਜਿਹੜੀ ਲੋਕਾਂ ਨੂੰ ਬਹੁਤ ਗਲਤਫਹਿਮੀ ਹੈਗੀ ਸੀਗੀ, ਕਿਉਂਕਿ ਮਾਰਕੀਟ 'ਚ ਬਬਲ ਆਈ ਉੱਦਾਂ ਬਬਲ ਨਹੀਂ ਹੈ, ਕਿਉਂਕਿ ਅਸੀਂ ਜਿੰਨੇ ਵੀ ਇਸ ਵੇਲੇ ਉਹਦੇ 'ਚ ਵੀ ਮੈਂ ਕਹਿੰਦਾ G7 ਕੰਟਰੀਜ਼ 'ਚ ਵੀ ਅਸੀਂ ਆਲਮੋਸਟ ਬਾਟਮ ਦੇ, ਸਿਰਫ ਇੰਗਲੈਂਡ ਥੱਲੇ ਸਾਡੇ ਤੋਂ। ਅਸੀਂ ਇਸ ਵੇਲੇ ਨੰਬਰ 65 ਤੇ ਹਾਂ ਵਰਲਡ ਦੇ ਵਿੱਚ। ਫॉर व्हाट? ਜਿਹੜਾ ਪ੍ਰੋਪਰਟੀ ਪ੍ਰਾਈਸ ਇੰਡੈਕਸ। ਅੱਛਾ, ਪ੍ਰੋਪਰਟੀ ਪ੍ਰਾਈਸ ਨੂੰ ਜਦੋਂ ਅਸੀਂ ਇਹ ਦੇਖਦੇ ਹਾਂ ਉਸ ਕੰਟਰੀ ਦੀ ਪਰ ਕੈਪੀਟਲ ਇਨਕਮ ਕਿੰਨੀ ਹੈ ਤੇ ਪ੍ਰੋਪਰਟੀ ਪ੍ਰਾਈਸ ਕੀ ਹੈ, ਤੇ ਵੀ ਆਰ ਐਟ 65। ਠੀਕ। ਸਾਨੂੰ ਭੁਲੇਖਾ ਕਿਉਂ ਪੈਂਦਾ ਕਿ ਵੀ ਮਾਰਕੀਟ 'ਚ ਬਬਲ ਹੈ, ਕਿਉਂਕਿ ਅਸੀਂ ਹਮੇਸ਼ਾ US ਦੇਖਦੇ ਹਾਂ। US 100 ਨੰਬਰ ਤੇ ਹੈ। ਓਕੇ। US ਦੇ ਵਿੱਚ ਪ੍ਰੋਪਰਟੀ ਪ੍ਰਾਈਸਿਸ ਸਿਰਫ 4 ਗੁਣਾ ਨੇ ਇਨਕਮ ਤੋਂ, ਕੈਨੇਡਾ 'ਚ ਪਹੁੰਚ ਗਈਆਂ ਨੇ 7-8 ਗੁਣਾ, ਰੈਸਟ ਆਫ ਦਾ ਵਰਲਡ 10 ਤੋਂ 15 ਗੁਣਾ ਹੈ। ਸੋ ਇੱਥੇ ਸਭ ਤੋਂ ਵੱਡਾ ਭੁਲੇਖਾ ਲੋਕਾਂ ਨੂੰ ਕਿ ਉਹ ਕਹਿੰਦੇ ਮਾਰਕੀਟ ਕਿਤੇ ਬਬਲ ਨਹੀਂ ਹੈ। ਅਸੀਂ ਕੈਚਅਪ ਕਰ ਗਏ ਰੈਸਟ ਆਫ ਦਾ ਵਰਲਡ ਨਾਲ, ਕਿਉਂਕਿ US ਸਾਡਾ ਨੀਅਰੈਸਟ ਪਾਰਟਨਰ ਹੈ। ਅਸੀਂ US ਦੇ ਦੇਖਦੇ ਹਾਊਸ ਪ੍ਰਾਈਸਿਸ ਦਾ, ਸਾਨੂੰ ਲੱਗਦਾ ਕਿ ਸ਼ਾਇਦ ਸਾਡੇ ਬਬਲ ਹੈ, ਪਰ ਮਾਰਕੀਟ ਨਹੀਂ ਹੈ। ਆਪਣਾ ਇਨਕਮ ਇਨਟੂ ਪ੍ਰਾਈਸ ਰੇਸ਼ੋ ਦੀ ਗੱਲ ਕਰਦੇ ਆ, ਮੈਂ ਹੁਣ ਰੀਸੈਂਟਲੀ ਇੰਡੀਆ ਦੁਬਈ ਜਾ ਕੇ ਆਇਆ, ਤੇ 2 ਸਾਲ ਪਹਿਲਾਂ ਜਿਹੜੀਆਂ ਪ੍ਰਾਈਸਿਸ ਸੀ ਉੱਥੇ, ਅੱਜ ਪ੍ਰਾਈਸਿਸ 3 ਤੋਂ 4 ਗੁਣਾ ਹੋ ਗਈਆਂ ਜੋ 2 ਸਾਲ ਪਹਿਲਾਂ ਪ੍ਰਾਈਸਿਸ ਸੀ। ਹਾਂਜੀ। ਤੇ ਜੇ ਅੱਜ ਮੈਂ ਇੰਡੀਆ, ਚਲੋ ਦੇਖੋ ਸਾਰੇ ਵਰਲਡ ਦੀਆਂ ਪ੍ਰਾਪਰਟੀਜ਼ ਦਾ ਚਲੋ ਆਪਾਂ ਨਹੀਂ ਟਰੈਕ ਕਰਦੇ, ਪਰ ਆਪਣਾ ਦੁਬਈ ਦੀ ਮਾਰਕੀਟ ਜਿਵੇਂ ਆਪਾਂ ਕੰਮ ਕਰ ਰਹੇ ਹਾਂ, ਇੰਡੀਆ ਚਲੋ ਆਪਣਾ ਆਣਾ ਜਾਣਾ ਰਹਿੰਦਾ, ਜੇ ਉਹਨਾਂ ਮਾਰਕੀਟ ਦੇ ਮੁਕਾਬਲੇ ਦੇਖੀਏ ਤਾਂ ਮੈਨੂੰ ਤਾਂ ਕੈਨੇਡਾ ਦੀ ਮਾਰਕੀਟ ਸਸਤੀ ਲੱਗਣ ਲੱਗ ਗਈ, ਕਿਉਂਕਿ ਮਾਰਕੀਟਸ ਕੋਈ ਵੀ ਹੈ ਜਿਹੜੀਆਂ ਉਹ ਕੰਪੈਰੇਟਿਵ ਹੀ ਚੱਲਦੀਆਂ ਹੈ ਨਾ। ਜੇ ਅੱਜ ਆਪਣੇ ਇੱਥੇ ਭਾਈਚਾਰਾ ਜਿਹੜਾ ਆਪਣਾ ਜ਼ਿਆਦਾ ਆਪਾਂ ਕਹੀਏ ਵੀ ਇੰਡੀਆ ਜਾਂ ਪਾਕਿਸਤਾਨ ਤੋਂ ਹੈਗਾ, ਤੇ ਜੇ ਇੰਡੀਆ ਤੋਂ ਜਿਹੜੇ ਲੋਕ ਹੈ ਨੈਚੁਰਲੀ ਉਹਨਾਂ ਨੇ ਕੰਪੈਰੀਜ਼ਨ ਹੈ ਜਿਹੜਾ ਉਹ ਬੈਕ ਹੋਮ ਨਾਲ ਕਰਨਾ ਕਿ ਵੀ ਕਿਸੇ ਵੀ ਇਨਵੈਸਟਮੈਂਟ ਦਾ ਸੈਂਸ ਮੇਰਾ ਇੱਥੇ ਬੈਟਰ ਬਣਦਾ ਹੈ ਜਾਂ ਮੈਨੂੰ ਬੈਕ ਹੋਮ ਬੈਟਰ ਬਣਦਾ ਹੈ। ਤਾਂ ਉਸ ਹਿਸਾਬ ਨਾਲ ਜੇ ਮੈਂ ਦੇਖਾਂ ਤਾਂ ਅੱਜ ਇੱਥੋਂ ਦੀਆਂ ਪ੍ਰਾਪਰਟੀਜ਼ ਹੈ ਜਿਹੜੀਆਂ ਉਹ ਸਸਤੀਆਂ ਲੱਗਣ ਲੱਗ ਗਈਆਂ। ਉਹ ਥੋੜੀ ਜਿਹੀ ਉਹਦੇ ਨਾਲੋਂ ਸਸਤੀ ਹੈ। ਜਿਹੜੀ ਹੁਣ ਇੰਡੀਆ ਦੀ ਜਿਹੜੀ ਰੇਸ਼ੋ ਹੈ ਉਹ ਕੈਨੇਡਾ ਦੇ ਨਾਲੋਂ ਇਨਕਮ ਤੇ ਪ੍ਰਾਈਸ ਦੇ ਮੁਤਾਬਕ ਉੱਤੇ ਜਾ ਚੁੱਕਾ, ਉਹ ਉੱਤੇ ਹੈ, ਰਾਈਟ। ਸਿਰਫ ਇੰਨਾ ਕੁ ਫਰਕ ਜ਼ਰੂਰ ਹੈ ਕਿ ਜਿਹੜੀ ਇੰਡੀਅਨ ਮਾਰਕੀਟਸ ਉਹ ਕੈਸ਼ ਰਿਚ ਹੈ, ਇੱਥੇ ਦੀ ਥੋੜੀ ਹੈ ਕ੍ਰੈਡਿਟ ਰਿਚ ਹੈ। ਹਾਂਜੀ। ਸੋ ਉਹਦੇ ਕਰਕੇ ਤੁਹਾਨੂੰ ਥੋੜਾ ਜਿਹਾ ਇੱਥੇ ਹੈ ਕਿ ਉਹਨਾਂ ਜ਼ਿਆਦਾ ਤੁਸੀਂ ਮਸਲ ਫਲੈਕਸ ਨਹੀਂ ਕਰ ਸਕਦੇ। ਜੇ ਸਭ ਕੁਝ ਇੱਥੇ ਵੀ ਕੈਸ਼ ਪੇਡ ਆਫ ਹੁੰਦਾ ਤਾਂ ਫਿਰ ਮੇਬੀ ਡਿਫਰੈਂਟ ਗੱਲ ਹੁੰਦੀ। ਪਰ ਜਿਹਦਾ ਪੋਟੈਂਸ਼ੀਅਲ ਤੇ ਆਪਾਂ ਵਾਪਸ ਆਉਂਦੇ ਹਾਂ, ਸਾਨੂੰ ਇਹ ਪਤਾ ਹੈ ਕਿ ਇਸ ਵੇਲੇ ਜਿਹੜੀ ਐਕਚੁਅਲ ਗਰੋਥ ਆਉਣੀ ਚਾਹੀਦੀ ਸੀ, ਦੇਖੋ ਗ੍ਰਾਫ ਜਾ ਰਿਹਾ ਸੀ ਇੱਦਾਂ 22 'ਚ ਚਲਾ ਗਿਆ ਇੱਥੇ, ਫਿਰ ਆ ਗਿਆ ਇੱਥੇ, ਪਰ ਉਦੋਂ ਦਾ ਇੱਥੇ ਹੀ ਖੜਾ ਹੈ, ਜਦ ਕਿ ਉਹ ਇੱਕ ਰੈਗੂਲਰ ਗ੍ਰਾਫ ਜਿਹੜਾ ਇਨਫਲੇਸ਼ਨ ਦਾ ਉਹ ਤਾਂ ਜਾਣਾ ਹੀ ਜਾਣਾ ਨਾ। ਸੋ ਉਹ ਗ੍ਰਾਫ ਤੋਂ ਵੀ ਅਸੀਂ ਥੱਲੇ ਆ। ਠੀਕ ਹੈ। ਅਸੀਂ ਆਲਮੋਸਟ ਜੇ ਹੁਣ 25 'ਚ ਪਹੁੰਚ ਗਏ, 4 ਸਾਲ ਦੀ ਗਰੋਥ ਨਹੀਂ ਆਈ, 16% ਅਸੀਂ ਆਲਰੇਡੀ ਥੱਲੇ ਆ ਮਾਰਕੀਟ ਦੇ ਨਾਲੋਂ। ਜੇ ਅਸੀਂ ਇਨਫਲੇਸ਼ਨ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਬਹੁਤ ਇੰਪੋਰਟੈਂਟ ਚੀਜ਼ ਇਹਦੇ 'ਚ ਕਹਿਣੀ ਚਾਹੂੰਗਾ, ਉਹ ਇਹ ਹੈ ਕਿ ਜਿਹੜੀ ਇਹਦੀ ਰੈਜ਼ੀਡੈਂਸ਼ੀਅਲ ਦੀ ਇਨਫਲੇਸ਼ਨ ਕਿਉਂ ਜ਼ਿਆਦਾ, ਕਿਉਂਕਿ ਬਾਕੀ ਕੋਈ ਵੀ ਚੀਜ਼ ਹੈ, ਤੁਸੀਂ ਚਾਹੇ ਕਾਰ ਲੈ ਰਹੇ, ਚਾਹੇ ਤੁਸੀਂ ਕੋਈ TV ਲੈ ਰਹੇ ਹੋ, ਚਾਹੇ ਕੁਛ ਹੋਰ ਲੈ ਰਹੇ ਹੋ, ਉਹ ਲੋਕਲ ਰੈਜ਼ੀਡੈਂਟ ਹੀ ਲੈ ਰਹੇ ਆ, ਰਾਈਟ। ਉਹ 'ਚ ਤੁਹਾਡਾ ਡਾਇਰੈਕਟਲੀ ਟਾਈਡ ਅਪ ਆ GDP ਦੇ, GDP ਗਰੋਥ ਵੀ ਉਨੀ ਕਾ, ਉਹ ਵੀ ਉਨੀ ਕਾ। ਸਿਰਫ ਰੀਅਲ ਐਸਟੇਟ ਇੱਕ ਐਸਾ ਸੈਕਟਰ ਹੈ ਜਿਹਦੇ 'ਚ ਫੋਰਨ ਇਨਵੈਸਟਰ ਬਹੁਤ ਆਉਂਦਾ ਸੀ, ਫੋਰਨ ਬਾਇਰ ਬਹੁਤ ਆਉਂਦਾ ਸੀ, ਹਾਲਾਂਕਿ ਇਹਨਾਂ ਨੇ ਉਹਨੂੰ ਵੀ ਦੇਸ਼ ਵਾਲੇ ਕੀਤਾ ਹੋਇਆ। ਪਰ ਰੀਸੈਂਟਲੀ ਖਬਰਾਂ ਸੁਣਨ ਚ ਆ ਰਹੀਆਂ ਜਿਵੇਂ ਕਿ ਆਪਣੇ ਹੁਣ ਨਵੇਂ ਮਾਰਕ ਕਾਰਨੀ ਹੈ ਜਿਹੜੇ ਉਹ ਆਪਣਾ ਮਤਲਬ ਲਿਬਰਲ ਲੀਡਰ ਚੁਣੇ ਵੀ ਗਏ ਆ, ਤੇ ਇੱਕ ਅੱਧੇ ਦਿਨ ਚ ਉਹਨਾਂ ਨੇ ਐਜ਼ ਏ PM ਦੀ ਜਿਹੜੀ ਕੁਰਸੀ ਉਹ ਸੰਭਾਲਣੀ ਵੀ ਹੈ। ਹਾਂਜੀ। ਤੇ ਉਹ ਸੁਣਨ ਚ ਇਹ ਵੀ ਆ ਰਿਹਾ ਵੀ ਜਿਹੜਾ ਫੋਰਨ ਬਾਇਰ ਬੈਨ ਲੱਗਿਆ ਹੋਇਆ ਉਹ ਵੀ ਚੱਕ ਸਕਦੇ ਆ, ਤਾਂ 100% ਲਿਫਟ ਕਰਨਾ ਚਾਹੀਦਾ ਇਹਨਾਂ ਨੂੰ। ਹਾਂ, ਤੇ ਕਾਰਬਨ ਟੈਕਸ ਵੀ ਉਹਨਾਂ ਨੇ ਕਿਹਾ ਵੀ ਖਤਮ ਕਰ ਦੇਣਾ, ਤਾਂ ਨੈਚੁਰਲੀ ਉਹਦਾ ਵੀ ਜਿਹੜਾ ਇਨਫਲੇਸ਼ਨ ਉਹਦੇ ਤੇ ਇੰਪੈਕਟ ਪੈਣਾ ਹੈ, ਤੇ ਨੈਚੁਰਲੀ ਮੋਰ ਮਨੀ would be in the people's pocket। ਹਾਂਜੀ, ਇਸੇ ਵਾਸਤੇ ਮੈਂ 6-7% ਨਹੀਂ ਕਿਹਾ। ਹਾਂ 6-7% ਉਦੋਂ ਆਏਗਾ ਜਦੋਂ ਫੋਰਨ ਬਾਇਰ ਖੁੱਲੇਗਾ। ਠੀਕ ਹੈ, ਰਾਈਟ। ਅਜੇ ਮੈਂ ਸਿਰਫ ਇਨਫਲੇਸ਼ਨ ਨਾਲ ਲਾ ਰਿਹਾ, ਤੇ ਬਹੁਤ ਸਿੰਪਲ ਹੈ। ਅਜੇ 4% ਦਾ ਇਨਫਲੇਸ਼ਨ ਦਾ 5-4 ਸਾਲ ਦਾ ਗੈਪ ਆ ਗਿਆ, 16-17% ਉਹ ਆਉਣਾ ਹੀ ਆ ਨਾ। ਸੋ ਇੱਕ ਤਾਂ ਉਸ ਚੀਜ਼ ਦੇ ਉੱਤੇ ਪਏਗਾ। ਦੂਸਰੇ ਇਸ ਵੇਲੇ ਅਪਰਚੁਨਿਟੀ ਹੈ, ਪ੍ਰੋਪਰਟੀ ਪ੍ਰਾਈਸਿਸ ਥੱਲੇ ਹੈ, ਰਾਈਟ। ਡਿਮਾਂਡ ਐਂਡ ਸਪਲਾਈ ਦਾ ਸਿਨੈਰੀਓ ਉਹ ਹੈ, ਜਿਹੜਾ ਬੰਦਾ ਸ਼ਾਰਪ ਹੈ ਮਾਰਕੀਟ 'ਚ ਉਹ ਇਸ ਵੇਲੇ ਬਾਏ ਕਰੇਗਾ। ਲੌਸ ਕਿੰਨੇ ਲਿਆ ਵਾ, ਜਿੰਨੇ ਪੀਕ ਮਾਰਕੀਟ 'ਚ ਖਰੀਦਿਆ, ਹੁਣ ਪੀਕ ਨਹੀਂ ਹੈ, ਹੁਣ ਇਹ ਬਾਟਮ ਹਿੱਟ ਹੈ, ਪਰ ਇਟ ਇਜ਼ ਸਪੋਜ਼ਡ ਟੂ ਗੋ ਅਪ। ਮੈਨੂੰ ਜਿਹੜਾ ਹੁਣ ਫੀਅਰ ਹੈ ਲੋਕਾਂ 'ਚ, ਫਾਰ ਐਗਜ਼ਾਮਪਲ ਚਲੋ ਆਪਾਂ ਦੇਖੋ ਸਾਡੇ ਕੋਲੇ ਵੀ ਇਹ ਸਵਾਲ ਆਉਂਦਾ ਹੈ ਵੀ ਜੇ ਕੋਈ ਫਸਟ ਟਾਈਮ ਹੋਮ ਬਾਇਰ ਹੈ, ਠੀਕ ਹੈ, ਫਸਟ ਟਾਈਮ ਹੋਮ ਬਾਇਰ ਨੇ ਪ੍ਰਾਪਰਟੀ ਲੈਣੀ ਹੈ, ਪੈਸੇ ਵੀ ਹੈਗੇ ਉਹਦੇ ਕੋਲੇ, ਪਰ ਉਹਨੂੰ ਇਸ ਗੱਲ ਦਾ ਫੀਅਰ ਹੈ ਵੀ ਮੇਰੀ ਜੌਬ ਨਾ ਕੱਲ ਨੂੰ ਛੁੱਟ ਜੇ, ਠੀਕ ਹੈ,
ਵੀ ਮੈਂ ਲੈਣਾ ਤਾਂ ਚਾਹੁੰਦਾ, ਮੇਰੇ ਕੋਲ ਡਾਊਨ ਪੇਮੈਂਟ ਵੀ ਹੈ, ਮੈਂ ਕੁਆਲੀਫਾਈ ਵੀ ਕਰਦਾ ਰਾਈਟ ਵੀ ਜੇ ਕੱਲ ਨੂੰ ਮੇਰੀ ਜੌਬ ਚਲੇਗੀ ਟੈਰਿਫਸ ਕਰਕੇ ਹਾਂਜੀ। ਜਾਂ ਇਦਾਂ ਹੋ ਗਿਆ। ਉਹ ਫੀਅਰ ਹੈ ਜਿਹੜਾ, ਉਹ ਕੀ ਰੀਅਲ ਹੈ ਕਿ ਉਹ ਫੈਕਟੀਸ਼ੀਅਸ ਹੈ, ਜਾਂ ਉਹਨੂੰ ਕਿਵੇਂ ਓਵਰਕਮ ਕੀਤਾ ਜਾ ਸਕਦਾ? ਦੇਖੋ ਵਿਕਰਮ ਜੀ, ਇਦਾਂ ਹੈ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਸਿਰਫ ਰੀਅਲ ਏਸਟੇਟ ਇੱਕ ਐਸੀ ਚੀਜ਼ ਹੈ ਜਿਹੜੀ ਨੈਸੈਸਿਟੀ ਹੈ। ਠੀਕ ਹੈ ਜੀ। ਜਦੋਂ ਮੈਂ ਪਹਿਲੀ ਵਾਰੀ ਹਾਊਸ ਲੈਣਾ ਸੀ, ਮੇਰੇ ਅੱਗੇ ਵੀ ਇਹੀ ਕੁਐਸਚਨ ਸੀ, ਉਦੋਂ ਨਵੇਂ ਸੀ ਕਿ ਵੀ ਲੈਣਾ ਨਹੀਂ ਲੈਣਾ। ਫਿਰ ਮੇਰੇ ਦਿਮਾਗ 'ਚ ਉਸ ਚੀਜ਼ ਦੇ ਵਿੱਚ ਸੀਗਾ ਕਿ ਜੇ ਮੈਂ ਹਾਊਸ ਨਹੀਂ ਲਊਗਾ, ਰੈਂਟ ਤਾਂ ਪੇ ਕਰਨਾ ਹੀ ਪੈਣਾ। ਹਾਂਜੀ। ਸੋ ਮਾਰਕੀਟ ਉੱਤੇ ਗਈ ਜਾਂ ਥੱਲੇ ਗਈ, ਤੁਹਾਨੂੰ ਕਿਸੇ ਨੇ ਫ੍ਰੀ 'ਚ ਜਗ੍ਹਾ ਤਾਂ ਨਹੀਂ ਦੇਣੀ ਰਾਈਟ। ਜੇ ਵਰਸਟ ਕੇਸ ਸਿਨੈਰੀਓ, ਜੇ ਕੋਈ ਤੁਹਾਡੀ ਐਸੀ ਸਿਚੁਏਸ਼ਨ ਆਉਂਦੀ ਹੈ ਕਿ ਜੇ ਜੌਬ ਚਲੀ ਗਈ ਜਾਂ ਕੁਝ ਐਸਾ ਕੰਮ ਹੋ ਗਿਆ, ਤਾਂ ਫੇਰ ਕਿਹੜਾ ਕਿ ਤੁਸੀਂ ਆਪਣਾ ਕਿਸੇ ਰੈਜ਼ੀਡੈਂਸ ਤੋਂ ਬਾਹਰ ਹੋ ਜਾਓਗੇ, ਕਿਤੇ ਨਾ ਕਿਤੇ ਛੱਤ ਤਾਂ ਚਾਹੀਦੀ ਹੈ। ਸੋ ਆਪਾਂ ਅਪਾਰਟਮੈਂਟ 'ਚ ਰਹੋਗੇ। ਸੋ ਉਹਦੇ ਵਿੱਚ ਤੁਹਾਡੇ ਕੋਲ ਕੋਈ ਸਕੇਪ ਉਹਦੇ 'ਚ ਨਹੀਂ ਹੈ। ਹਾਲਾਂਕਿ ਰੈਜ਼ੀਡੈਂਸ਼ੀਅਲ ਜੇ ਤੁਹਾਡੇ ਕੋਲ ਪ੍ਰਾਪਰਟੀ ਹੈ, ਜੇ ਤੁਸੀਂ ਸਮਾਰਟ ਢੰਗ ਨਾਲ ਲਈ ਹੈ, ਫਸਟ ਟਾਈਮ ਬਾਇਰ ਹੋ, ਤੁਸੀਂ ਕੋਈ ਬੰਗਲੋ ਵਰਗੀ ਪ੍ਰਾਪਰਟੀ ਚੱਕਦੇ ਹੋ, ਤੁਸੀਂ ਇਹੋ ਜਿਹੀ ਸਿਚੁਏਸ਼ਨ ਚਾਹੁੰਦੇ ਹੋ, ਤੁਸੀਂ ਥੱਲੇ ਆਪਣਾ ਇਨਲਾ ਸੈਟਅਪ ਕ੍ਰੀਏਟ ਕਰਕੇ, ਇਲੀਗਲ ਡੁਪਲੈਕਸ ਕਰਕੇ ਤੁਸੀਂ ਥੱਲੇ ਰੈਂਟ ਦੀ ਹੈਲਪ ਲੈ ਸਕਦੇ। ਸੋ ਤੁਹਾਡੀ ਜਿਹੜੀ ਕੈਰਿੰਗ ਕਾਸਟ ਹੈ ਇੱਕ ਮਿਨੀਮਮ ਲੈਵਲ ਤੋਂ ਥੱਲੇ ਜਾ ਹੀ ਨਹੀਂ ਸਕਦੀ, ਕਿਉਂਕਿ ਤੁਸੀਂ ਸੜਕ ਤੇ ਥੋੜੀ ਆਓਗੇ। ਦੋ ਚੀਜ਼ਾਂ ਅਪਾਰਟਮੈਂਟ ਤੇ ਰਹਿ ਗਏ। ਇਹਦੇ 'ਚ ਕੀ ਵੀ ਹੋ ਸਕਦਾ, ਚਲੋ ਤੁਸੀਂ ਨੀਚੇ ਵੀ ਜਾ ਸਕਦੇ ਹੋ, ਤੁਸੀਂ ਨੀਚੋਂ ਰੈਂਟ ਵੀ ਕਰ ਸਕਦੇ ਹੋ ਬੇਸਮੈਂਟ ਅਪਾਰਟਮੈਂਟ। ਜੇ ਕੋਈ ਜ਼ਿਆਦਾ ਹੀ ਮਾੜਾ ਸਮਾਂ, ਤੁਸੀਂ ਖੁਦ ਨੀਚੇ ਮੂਵ ਹੋ ਜਾਓ, ਉੱਪਰੋਂ ਰੈਂਟ ਕਰ ਦਿਓ, ਉੱਪਰੋਂ ਜ਼ਿਆਦਾ ਰੈਂਟ ਆ ਜਾਏਗਾ ਤੁਹਾਨੂੰ। ਤਾਂ ਇਹ ਆਪਸ਼ਨ ਵੀ ਹੈਗੀ ਹੈ ਤੁਹਾਡੇ ਕੋਲੇ। ਦੂਸਰੀ ਚੀਜ਼ ਇਹ ਵੀ ਹੋ ਜਾਂਦੀ ਹੈ ਕਿ ਜਦ ਤੱਕ ਤੁਸੀਂ ਕੰਫਰਟੇਬਲ ਹੋ, ਜੇ ਤੁਸੀਂ ਕੋਈ ਐਕਸਟਰਾ ਮਾਰਗੇਜ ਪੇਮੈਂਟਸ ਕਰ ਦਿੰਦੇ ਆ, ਤੁਸੀਂ ਇਹੋ ਜਿਹੀ ਸਿਚੁਏਸ਼ਨ ਚ ਆਉਂਦੇ ਆ, ਯੂ ਕੈਨ ਟੇਕ ਐਡਵਾਂਟੇਜ ਆਫ ਦੋਜ਼ ਐਕਸਟਰਾ। ਇਟ ਮੀਨਸ ਜਿਹੜੇ ਫਸਟ ਟਾਈਮ ਹੋਮ ਬਾਇਰ ਇਸ ਵੇਲੇ ਆਪਾਂ ਨੂੰ ਸੁਣ ਰਹੇ ਆ ਤੇ ਫੈਂਸ ਤੇ ਬੈਠੇ ਆ ਉਹ, ਤੇ ਉਹਨਾਂ ਨੂੰ ਇਸ ਵੇਲੇ ਮਾਰਕੀਟ 'ਚ ਉਤਰਨਾ ਚਾਹੀਦਾ ਤੁਹਾਡੇ ਹਿਸਾਬ ਨਾਲ? 100% ਉਤਰਨਾ ਚਾਹੀਦਾ। ਉਹਦਾ ਰੀਜ਼ਨ ਹੈ ਕਿ ਇਹ ਜਿਹੜੀ ਮਾਰਕੀਟ ਹੈ, ਇਹ ਜਦੋਂ ਤੁਰ ਪਈ ਨਾ, ਇਹ ਫਿਰ ਤੁਰਨੀ ਨਹੀਂ, ਦੌੜ ਪੈਣਾ, ਪਕੜੀ ਨਹੀਂ ਜਾਣੀ। ਫਿਰ ਇਹ ਜਿਹੜਾ ਕਹਿ ਰਹੇ ਸੀਗੇ ਨਾ ਕਿ ਜਦੋਂ $1 ਮਿਲੀਅਨ ਦਾ ਟਾਊਨ ਹੋਮ ਵਾਟਰਲੂ ਰੀਜਨ 'ਚ ਟੱਚ ਕਰ ਗਿਆ, ਉਦੋਂ ਸਾਰੇ ਕਹਿ ਰਹੇ ਸੀਗੇ ਹੁਣ ਤਾਂ ਬਿਲਕੁਲ ਇਹ ਫਸਟ ਟਾਈਮ ਬਾਇਰ ਦੇ ਹੱਥੋਂ ਬਾਹਰ ਹੋ ਗਈ। ਸਹੀ ਹੈ। ਹੁਣ ਤੁਹਾਡੇ ਹੱਥ 'ਚ 7.25 ਲੱਖ 'ਚ ਤੁਹਾਨੂੰ ਟਾਊਨ ਹੋਮ ਮਿਲ ਰਿਹਾ, ਜਿਹੜਾ ਤੁਸੀਂ ਕੁਆਲੀਫਾਈ ਕਰ ਸਕਦੇ ਹੋ। ਅੱਜ ਤਾਂ ਬਰੈਂਪਟਨ 'ਚ ਵੀ 7.25 7.5 ਦੀ ਰੇਂਜ 'ਚ ਤੁਹਾਨੂੰ ਪੁਰਾਣੇ ਬੰਗਲੋ ਹੈ ਜਿਹੜੇ 30 ਫੁੱਟ ਲਾਟ ਤੇ ਉਹ ਮਿਲ ਰਹੇ ਅੱਜ, ਜਿਹਦੇ 'ਚ ਬੇਸਮੈਂਟ ਹੈ ਤੁਹਾਡੀ 2 to 3 ਬੈਡਰੂਮ ਦੀ ਬੇਸਮੈਂਟ ਬਣਾ ਕੇ ਤੁਸੀਂ ਗੁੱਡ ਰੈਂਟ ਉੱਥੋਂ ਲੈ ਸਕਦੇ ਹੋ। ਅੱਜ ਪ੍ਰਾਪਰਟੀਆਂ ਬਹੁਤ ਵਧੀਆ ਅਵੇਲੇਬਲ ਹੈਗੀਆਂ ਮਾਰਕੀਟ। ਹਾਂਜੀ ਡੈਫੀਨੇਟਲੀ। ਉਹ ਜਿਹੜੀ ਚੀਜ਼ ਹੈ ਜਿਹੜੇ ਫਸਟ ਟਾਈਮ ਬਾਇਰਸ ਦੇ ਲਈ ਇਟ ਇਜ਼ ਇੰਪੋਰਟੈਂਟ ਟੂ ਗੈਟ ਇਨ, ਕਿਉਂਕਿ ਹਾਊਸ ਦੇ ਨਾਲ ਕੱਲਾ ਫਾਈਨੈਂਸ਼ੀਅਲ ਫੈਕਟਰ ਜਿਹੜਾ ਤੁਹਾਨੂੰ ਇੱਕ ਕੱਲਾ ਕੰਫਰਟ ਨਹੀਂ ਆਉਂਦਾ, ਤੁਹਾਨੂੰ ਸਹੀ ਮੈਨੇਜ, ਯੂ ਫੀਲ ਐਂਕਰਡ, ਯੂ ਫੀਲ ਕਿ ਹਾਂ ਵੀ ਮੇਰੇ ਕੋ ਆਪਣੀ ਪ੍ਰਾਪਰਟੀ ਹੈ, ਮੇਰੇ ਕੋ ਆਪਣੇ ਕੋਈ ਬੈਕਯਾਰਡ ਹੈ, ਕੋਈ ਬੱਚਿਆਂ ਨੂੰ ਪਲੇ ਕਰਨ ਦੇ ਲਈ ਹੈ। ਤੁਹਾਨੂੰ ਇੱਕ ਜਿਹੜੀ ਓਨਰਸ਼ਿਪ ਨੇ ਇੱਕ ਸਹੀ ਮੈਨੇਜ, ਜਿਹੜਾ ਤੁਹਾਡਾ ਕੈਨੇਡੀਅਨ ਡ੍ਰੀਮ ਹੈ ਕਿ ਵੀ ਮੈਂ ਇੱਥੇ ਆਪਣਾ ਐਸਟੈਬਲਿਸ਼ ਹੋਣਾ, ਉਹਦੇ ਵਿੱਚ ਬੜਾ ਵੱਡਾ ਕੰਟਰੀਬਿਊਟਰ ਹੈ। ਰੈਂਟ ਦੇ ਤੁਸੀਂ 20 ਸਾਲ ਵੀ ਰਹਿ ਲਓ, ਤੁਹਾਨੂੰ ਇੱਕ ਉਹ ਜੁੜਾਵ ਆਉਂਦਾ ਨਹੀਂ। ਤੁਹਾਡੀ ਸਾਰੀ ਗੱਲ ਮੈਂ ਐਗਰੀ ਕਰਦਾ, ਪਰ ਆ ਪਿੱਛੇ ਜਿਹੜਾ 3-4 ਸਾਲਾਂ 'ਚ ਹੋਇਆ, ਲੋਕ ਡਰ ਇੰਨਾ ਗਏ ਵੀ ਲੋਕਾਂ ਦਾ ਨਾ ਮੋਹ ਭੰਗ ਹੋ ਗਿਆ ਪ੍ਰਾਪਰਟੀ ਤੋਂ। ਲੋਕਾਂ ਨੂੰ ਇਹ ਲੱਗਣ ਲੱਗ ਗਿਆ ਵੀ ਜਿਵੇਂ ਪਹਿਲਾਂ ਕੀ ਸੀ, ਫੋਮੋ ਸੀ, ਫੀਅਰ ਆਫ ਮਿਸਿੰਗ ਆਊਟ। ਹੁਣ ਲੋਕਾਂ ਨੂੰ ਇਹ ਲੱਗਣ ਲੱਗ ਗਿਆ ਕੋਈ ਲੈਂਦਾ ਤਾਂ ਨਹੀਂ, ਕੋਈ ਨਹੀਂ ਯਾਰ ਕੱਲ ਲੈ ਲਾਂਗੇ, ਪਰਸੋਂ ਲੈ ਲਾਂਗੇ, ਅਰਜੈਂਸੀ ਨਹੀਂ ਲੱਗਦੀ ਪਈ ਕੋਈ। ਹਾਂਜੀ ਦੇਖੋ, ਅਰਜੈਂਸੀ ਨਹੀਂ ਹੈ, ਉਹੀ ਤੁਹਾਨੂੰ ਐਡਵਾਂਟੇਜ ਹੈ। ਜੇ ਅਰਜੈਂਸੀ ਆ ਗਈ ਫਿਰ ਤਾਂ ਕੰਮ ਖਤਮ ਹੋ ਗਿਆ ਦੁਬਾਰਾ। ਸਹੀ ਹੈ। ਸੋ ਇਸ ਵੇਲੇ ਬਿਲਡਰਸ ਵੀ ਤੁਹਾਨੂੰ ਪ੍ਰਮੋਸ਼ਨਸ ਦੇ ਰਹੇ ਆ, ਤੁਹਾਨੂੰ ਬਾਹਰ ਵੀ ਤੁਸੀਂ ਕੋਈ ਪ੍ਰਾਪਰਟੀ ਲੈਣੀ ਹੈ, ਤੁਸੀਂ ਇਹਨੂੰ ਪ੍ਰੋਪਰਲੀ ਨੈਗੋਸ਼ੀਏਟ ਕਰ ਸਕਦੇ, ਤੁਸੀਂ ਪ੍ਰਾਪਰਟੀ ਨੂੰ ਥੋਰਲੀ ਇੰਸਪੈਕਟ ਕਰ ਸਕਦੇ ਹੋ, ਰਾਈਟ, ਔਰ ਚੰਗੀ ਤਸੱਲੀ ਕਰਕੇ ਤੁਸੀਂ ਪ੍ਰਾਪਰਟੀ ਚੱਕ ਸਕਦੇ ਹੋ, ਨੈਗੋਸ਼ੀਏਟ ਵਧੀਆ ਕਰ ਸਕਦੇ ਹੋ ਤੁਸੀਂ ਜਿੰਨਾ ਮਰਜ਼ੀ। ਜਦੋਂ ਯਾਦ ਕਰੋਗੇ 2-2.5 ਸਾਲ ਪਹਿਲਾਂ ਜਦੋਂ ਮਾਰਕੀਟ ਹੌਟ ਸੀ, ਸਹੀ ਹੈ, ਤੇ ਰੀਅਲਟਰਸ ਦੇ ਹੱਥ 'ਚ ਵੀ ਕੁਝ ਨਹੀਂ ਸੀ ਬਚਿਆ। ਸਾਨੂੰ ਐਕਚੁਅਲੀ ਵੀ ਫੈਲਟ ਬੈਡ ਕੇ ਅਸੀਂ ਹੋਰ ਕੁਝ ਸੁਜੈਸਟ ਕਰ ਹੀ ਨਹੀਂ ਸਕਦੇ, ਸਿਰਫ ਇਹੀ ਸੁਜੈਸ਼ਨ ਫਰਮ ਆਫਰ ਉੱਤੇ ਜਾਓਗੇ ਤੇ ਫਰਮ ਆਫਰ ਪਾ ਦਿਓ, ਫਰਮ ਆਫਰ ਕਿੰਨਾ ਉੱਤੇ ਜਾਓਗੇ, ਫਿਰ ਅਸੀਂ ਕੀ ਜੌਬ ਕਰ ਰਹੇ। ਸਹੀ ਹੈ, ਰਾਈਟ। ਸੋ ਅੱਜ ਮਾਰਕੀਟ ਬੈਲੈਂਸ ਹੋ ਗਈ ਹੈ। ਬੈਲੈਂਸ ਹੋਣ ਦੇ ਨਾਲ ਤੁਹਾਨੂੰ ਇਹ ਹੈ ਕਿ ਤੁਸੀਂ ਤਸੱਲੀ ਦੇ ਨਾਲ ਪ੍ਰਾਪਰਟੀ ਖਰੀਦ ਸਕਦੇ ਆ ਆਪਣੇ ਹਿਸਾਬ ਦੇ ਨਾਲ, ਐਂਡ ਤੁਸੀਂ ਉਹਦੇ ਵਿੱਚ ਜੇ ਤੁਹਾਨੂੰ ਰਿਸਕ ਫੈਕਟਰ ਹੈ ਕਿਸੇ ਵੀ ਚੀਜ਼ ਦਾ, ਐਸੀ ਪ੍ਰਾਪਰਟੀ ਦੇਖੋ ਜਿਹਦੇ ਵਿੱਚ ਤੁਸੀਂ ਆਪਣਾ ਰੈਂਟਲ ਪੋਟੈਂਸ਼ੀਅਲ ਵੀ ਹੋਵੇ। ਜੇ ਤੁਹਾਡਾ ਰੈਂਟਲ ਪੋਟੈਂਸ਼ੀਅਲ ਹੈ, ਯੂ ਕੈਨ ਨਾਟ ਗੋ ਰੋਂਗ, ਕਿਉਂਕਿ ਅਪਾਰਟਮੈਂਟ ਤੋਂ ਜੇ ਤੁਸੀਂ ਬੰਗਲੋ ਹੁਣ ਇੱਥੇ 700 ਦਾ ਮਿਲ ਗਿਆ, ਤੁਸੀਂ ਪੱਲੇ ਰੈਂਟ ਕਰਤਾ, ਤੁਹਾਨੂੰ 1700-1800 ਦਾ ਰੈਂਟ ਆ ਗਿਆ, ਉਹ ਟੋਟਲ ਕੈਰਿੰਗ ਕਾਸਟ ਉਹਦੀ ਤੁਹਾਨੂੰ ਉਹੀ 3500-3600 ਪੈ ਰਹੀ, ਇਹ ਤੋਂ ਥੱਲੇ ਤਾਂ ਤੁਹਾਨੂੰ ਅਪਾਰਟਮੈਂਟ ਵੀ ਨਹੀਂ ਮਿਲਦਾ। ਪਰ ਜੇ ਰੈਂਟਲ ਤੋਂ ਇੱਕ ਗੱਲ ਹੋਰ ਵੀ ਹੈ, ਰੈਂਟਲ ਮਾਰਕੀਟ ਵੀ ਬੜੀ ਕਮਜ਼ੋਰ ਹੋਈ ਹੈ। ਜਿਵੇਂ ਬਰੈਂਪਟਨ ਦੀ ਮੈਂ ਗੱਲ ਕਰਾਂ, ਕਿਉਂਕਿ ਮੈਂ ਬਰੈਂਪਟਨ ਦੀ ਮਾਰਕੀਟ 'ਚ ਕੰਮ ਕਰਦਾ ਤੇ ਉੱਥੇ ਹੀ ਰਹਿੰਦੇ ਹਾਂ ਅਸੀਂ,
ਉੱਥੇ ਜਿਵੇਂ ਬੇਸਮੈਂਟ ਸੀ ਜਿਹੜੀ $2000 2 ਬੈਡਰੂਮ ਦੀ ਬੇਸਮੈਂਟ ਦਾ ਰੈਂਟ ਸੀ ਤੇ 2200 ਤੱਕ ਵੀ ਪਹੁੰਚ ਗਿਆ ਸੀ। ਅੱਜ ਉਹ ਰੈਂਟ 1700 ਤੇ ਆ ਗਿਆ। ਤੇ ਜਿਹੜੀਆਂ ਇੰਟਰਸਟ ਕਾਸਟ ਹੈਗੀਆਂ, ਜੇ ਆਪਾਂ ਉਸ ਟਾਈਮ ਨਾਲ ਕੰਪੇਅਰ ਕਰੀਏ ਜਦੋਂ 1.892% ਦਾ ਰੇਟ ਆਫ ਇੰਟਰਸਟ ਸੀ, ਅੱਜ ਵੀ ਜੇ ਵੇਰੀਏਬਲ ਰੇਟ ਆਫ ਇੰਟਰਸਟ ਹੈ ਜਿਹੜਾ ਉਹ 4.95 ਹੈ, ਚਲੋ 1% ਮਾਈਨਸ ਵੀ ਮਿਲ ਗਿਆ, 4% ਦੇ ਨੇੜੇ ਤੇੜੇ ਤੁਹਾਨੂੰ ਵੇਰੀਏਬਲ ਮਾਰਗੇਜ ਮਿਲਦੀ ਹੈ। ਇੰਟਰਸਟ ਤਾਂ ਅੱਜ ਵੀ ਡਬਲ ਆ ਉਸ ਦੇ ਮੁਕਾਬਲੇ, ਰੈਂਟ ਨੀਚੇ ਆ ਗਈ। ਤਾਂ ਜਿਹੜਾ ਕੈਸ਼ ਫਲੋ ਹੈ ਅੱਜ ਵੀ ਉਹਦਾ ਪ੍ਰੋਬਲਮ ਹੈਗਾ, ਮਤਲਬ ਅੱਜ ਵੀ ਕੈਸ਼ ਫਲੋ ਤੁਹਾਡਾ ਠੀਕ ਬੈਠ ਨਹੀਂ ਰਿਹਾ। ਇਹਦੇ ਬਾਰੇ ਤੁਹਾਡੀ ਕੀ ਰਾਏ ਹੈ? ਉਹਦੇ ਚ ਹੈ ਜੀ ਕਿ ਜਦੋਂ 22 ਦੇ ਵਿੱਚ ਇੰਟਰਸਟ 1.5% ਸੀ ਤਾਂ ਉਹ ਟਾਊਨ ਹੋਮ ਵੀ ਤਾਂ ਮਿਲੀਅਨ ਦਾ ਸੀ। ਸੋ ਮੈਂ ਉਹਦੀ ਕੈਲਕੂਲੇਸ਼ਨ ਬਣਾਈ ਹੋਈ ਹੈ। ਅੱਛਾ, ਜੇ ਤੁਸੀਂ ਮਿਲੀਅਨ ਦਾ ਟਾਊਨ ਹੋਮ ਲੈ ਰਹੇ ਸੀ, 1.5% ਦਾ ਤੁਹਾਡਾ ਇੰਟਰਸਟ ਸੀਗਾ ਤੇ ਉਹਦੀ ਕਿਸ਼ਤ ਦੇ ਵਿੱਚ ਵਰਸਸ ਜਿਹੜਾ 7.5 ਲੱਖ ਦਾ ਟਾਊਨ ਹੋਮ ਹੈ ਤੇ 4.5% ਦੀ ਮਾਰਗੇਜ ਹੈ, ਉਹਦੀ ਕਿਸ਼ਤ ਵਿੱਚ $500 ਦਾ ਫਰਕ ਸੀਗਾ। ਹੁਣ ਨੈਗੇਟਿਵ ਕੈਸ਼ ਫਲੋ ਸਟਿਲ ਇਜ਼ देयर, ਇਟਸ ਨਾਟ ਹਿਊਮੰਗਸ ਕਿਉਂਕਿ ਤੁਹਾਡਾ ਇੰਟਰਸਟ ਰੇਟ ਦੇ ਉੱਤੇ ਗਿਆ ਪਰ ਪ੍ਰਾਪਰਟੀ ਪ੍ਰਾਈਸ ਵੀ ਤਾਂ 25% ਥੱਲੇ ਹੈ ਨਾ। ਸੋ ਉਹਦੇ ਨਾਲ ਕਾਫੀ ਹੱਦ ਤੱਕ ਤੁਹਾਡਾ ਬੈਲੈਂਸ ਹੋ ਜਾਂਦਾ। ਦੂਜਾ ਇਹਦਾ ਕੀ ਫਰਕ ਹੈ, ਜਦੋਂ ਮਿਲੀਅਨ ਦਾ ਟਾਊਨ ਹੋਮ ਸੀ ਤੁਹਾਨੂੰ ਡਾਊਨ ਪੇਮੈਂਟ ਦੇਣੀ ਪੈ ਰਹੀ ਸੀ, ਲੈਟਸ ਸੇ ਜੇ 10% ਜਾਂ 20%, ਤਾਂ ਤੁਹਾਨੂੰ ਦੇਣਾ ਪੈ ਰਿਹਾ ਸੀ 2 ਲੱਖ ਡਾਊਨ। ਹਾਂਜੀ, ਰਾਈਟ। ਹੁਣ ਤੁਸੀਂ ਜੇ 20% ਦੇ ਰਹੇ ਆ 7.5 ਤੇ 1.5 ਲੱਖ ਡਾਊਨ, 50,000 ਜੇਬ 'ਚ ਐਕਸਟਰਾ ਬਚਿਆ ਨਾ, ਉਹ 50,000 ਤੁਸੀਂ ਆਪਣਾ ਕੈਸ਼ ਫਲੋ ਦੇ ਤੌਰ ਤੇ ਫੇਰ ਰੱਖ ਰਹੇ। ਜੇ ਤੁਹਾਨੂੰ 2 ਸਾਲ 2 ਸਾਲ ਜੇ ਤੁਹਾਨੂੰ ਕਿਸ਼ਤ ਦੇ ਵਿੱਚ ਫਰਕ ਹੈ ਵੀ, ਜੇ $400 ਦੀ ਮੈਂ ਕਿਸ਼ਤ ਦਾ ਕਿਹਾ ਤੇ ਉਹਨੂੰ ਤੁਸੀਂ 25 ਮਹੀਨੇ ਨਾਲ ਕਰ ਲਓ ਤਾਂ 10,000 ਬਣਿਆ। ਯੂ ਕੈਨ ਸਰਵਾਈਵ ਵਿਦ ਦੈਟ। ਬਾਕੀ ਸੈਕਿੰਡ ਥਿੰਗ ਜਿਹੜੀ ਬੈਨੀਫਿਟ ਹੈ, ਜਿਹੜਾ ਪਿੱਛੇ ਗਵਰਨਮੈਂਟ ਨੇ ਰੂਲਸ ਚੇਂਜ ਕੀਤੇ ਆ CMHC ਤੇ, ਪਹਿਲਾਂ ਤੁਸੀਂ 25 ਇਅਰ ਦੀ ਮੋਰਟਾਈਜੇਸ਼ਨ ਹੀ ਮਿਲ ਗਿਆ ਸੀਗੀ, ਹੁਣ ਤੁਹਾਨੂੰ 30 ਇਅਰ ਦੀ ਮੋਰਟਾਈਜੇਸ਼ਨ ਮਿਲਣ ਲੱਗ ਪਈ। ਉਹ ਤੁਹਾਨੂੰ ਅੱਜ ਤੁਸੀਂ ਇਹਦਾ ਬੈਨੀਫਿਟ ਲੈ ਸਕਦੇ ਹੋ ਵੀ ਤੁਹਾਡੀ ਇੰਸਟਾਲਮੈਂਟ ਘਟ ਗਈ, ਮਾਰਕੀਟ 'ਚ ਐਂਟਰ ਹੋ ਗਏ। ਕੱਲ ਨੂੰ ਜਦੋਂ ਚੀਜ਼ਾਂ ਇੰਪਰੂਵ ਹੋਣਗੀਆਂ ਦੈਨ ਯੂ ਕੈਨ ਬ੍ਰਿੰਗ ਇਟ ਡਾਊਨ। ਹਾਂਜੀ, ਨਹੀਂ ਦੇਖੋ, ਸਭ ਤੋਂ ਵੱਡੀ ਚੀਜ਼ ਸਾਨੂੰ ਇਹ ਅੰਡਰਸਟੈਂਡ ਕਰਨ ਦੀ ਜ਼ਰੂਰਤ ਹੈ, ਰੀਅਲ ਏਸਟੇਟ ਲਗਜ਼ਰੀ ਨਹੀਂ ਹੈ, ਰੀਅਲ ਏਸਟੇਟ ਨੈਸੈਸਿਟੀ ਹੈ। ਰਾਈਟ, ਤੁਸੀਂ ਬਾਏ ਨਹੀਂ ਕਰੋਗੇ ਤਾਂ ਰੈਂਟ ਕਰੋਗੇ। ਠੀਕ ਹੈ, ਕਾਸਟ ਤੁਹਾਡੀ ਹੈ ਇਹਦੇ ਵਿੱਚ, ਇਹ ਹੈ। ਔਰ ਉਹ ਕਾਸਟ ਦਾ ਤੁਹਾਨੂੰ ਕੋਈ ਫਿਊਚਰ ਨਹੀਂ ਹੈ, ਮਤਲਬ ਹੀ ਨਹੀਂ ਕਿ ਵੀ ਉਹ 'ਚ ਤੁਹਾਨੂੰ ਐਪਰੀਸੀਏਸ਼ਨ ਆਣੀ ਹੈ। ਇਹਦੇ ਵਿੱਚ ਤੁਸੀਂ ਜੇ ਲੈਟਸ ਸੇ ਟੈਂਪਰੇਰੀ 6-8 ਮਹੀਨੇ ਥੋੜਾ ਮਾਰਕੀਟ ਉੱਪਰ ਥੱਲੇ ਵੀ ਜਾਂਦੀ, ਤੁਸੀਂ ਇੱਕ ਪ੍ਰਾਈਸ ਤੇ ਲੈ ਲਿਆ, ਪਰ ਲੌਂਗ ਰੇਂਜ ਤਾਂ ਉੱਤੇ ਜਾਣੀ ਹੈ ਨਾ। ਇਹ 'ਚ ਤਾਂ ਕੋਈ ਕੁਐਸਚਨ ਨਹੀਂ, 5 ਸਾਲਾਂ ਨੂੰ ਪ੍ਰਾਪਰਟੀ ਕਿੱਥੇ ਪਹੁੰਚਣੀ ਹੈ। ਸਹੀ ਹੈ, ਠੀਕ ਹੈ। ਸੋ ਤੁਸੀਂ ਕਹਿੰਦੇ ਆ ਜੀ ਲੈਟਸ ਸੇ ਕੋਈ ਟੈਰਿਫਸ ਕਰਕੇ ਵੀ ਜਾਂ ਦੂਜੇ ਕਰਕੇ ਵੀ ਕੋਈ ਇਸ਼ੂ ਕੰਸਰਨ ਆਉਂਦਾ, ਉਹ 5-6 ਮਹੀਨੇ ਦਾ ਜਦ ਤੁਸੀਂ ਉਹ 'ਚ ਮੂਵ ਕਰਕੇ ਰਹਿ ਰਹੇ ਹੋ, what difference it makes। ਹੁਣ ਜਿਹੜੇ ਬੰਦੇ ਨੇ 16-17 'ਚ ਘਰ ਲਏ ਸੀ, ਜੇ 22 'ਚ ਉਹਨਾਂ ਦਾ ਘਰ 2.5-3 ਲੱਖ ਉੱਤੇ ਵੱਧ ਕੇ ਥੱਲੇ ਆ ਗਿਆ, ਪੇਪਰਾਂ 'ਚ ਵਧੇ, ਪੇਪਰਾਂ 'ਚ ਗਿਆ। ਸਹੀ ਹੈ, ਠੀਕ ਹੈ। ਪਰ ਲੋਕ ਤਾਂ ਉਸੇ ਅਮਾਉਂਟ ਨੂੰ ਲੈ ਕੇ ਬੈਠੇ ਆ ਨਾ ਸਾਈਕੋਲੋਜੀਕਲੀ, ਉਹਨਾਂ ਨੂੰ ਤਾਂ ਐਂ ਲੱਗਦਾ ਵੀ ਸਾਡੇ ਇੰਨੇ ਉੱਡ ਗਏ। ਨਹੀਂ, ਉਹਨਾਂ ਦੇ ਨਹੀਂ ਉੱਡੇ। ਐਕਚੁਅਲੀ ਇਹ ਇਫੈਕਟ ਪਿਆ ਹੈ, ਇਹ ਇਫੈਕਟ ਉਹਨਾਂ ਨੂੰ ਪਿਆ ਜਿਨ੍ਹਾਂ ਨੇ ਉਸ 6 ਮਹੀਨੇ 'ਚ ਖਰੀਦਿਆ ਵਿੱਚ। ਠੀਕ ਹੈ, ਉਹਨਾਂ ਨੂੰ ਰੀਅਲ ਹੈ ਉਹ ਨੰਬਰ ਹੋ, ਕਿਉਂਕਿ ਉਹਨਾਂ ਨੇ ਉਸ ਰੀਅਲ ਵੈਲਿਊ ਤੇ ਖਰੀਦਿਆ ਵਾ, ਜਾਂ ਖਰੀਦਿਆ ਜਾਂ ਵੇਚਿਆ ਉਸ ਰੀਅਲ ਪੈਸੇ। ਬਾਕੀ ਜਿਹੜੇ ਨੂੰ ਹੈ ਦੇ ਸ਼ੁਡਨਟ ਇਵਨ ਨੋ ਸ਼ੇਅਰ that is just a look at that। ਉਹ ਇੱਕ ਸਪਾਈਕ ਆ ਕੇ ਖਤਮ ਹੋ ਗਈ ਸੀ। ਸੋ ਤੁਹਾਨੂੰ ਇੱਕ ਰੈਗੂਲਰ ਗਰੋਥ ਦੇਖਣੀ ਹੈ। ਜਿਹੜੇ ਬੰਦੇ ਨੇ 5 ਸਾਲ ਪਹਿਲਾਂ 7 ਸਾਲ ਪਹਿਲਾਂ ਖਰੀਦਿਆ, he should not even think about it, right। ਇੱਕ ਹੋਰ ਦੱਸੋ ਅਮਿਤ ਜੀ, ਜਿਵੇਂ ਚਲੋ ਟੈਰਿਫ ਦਾ ਪਤਾ ਕਿਸੇ ਨੂੰ ਵੀ ਨਹੀਂ, ਦੇਖੋ। ਹਾਂਜੀ, ਕੁਝ ਮੈਂ ਵੀ ਕਹਿ ਰਿਹਾ ਕਿ ਨਹੀਂ, ਪਰ ਜਸਟ ਅਗਰ ਆਪਾਂ ਗੱਲ ਕਰੀਏ, ਪਤਾ ਦੇਖੋ ਕਿਸੇ ਨੂੰ ਵੀ ਨਹੀਂ, ਆਪਾਂ ਵੀ ਕੋਈ ਐਕਸਪਰਟ ਨਹੀਂ ਹੈਗੇ ਉਸ ਚੀਜ਼, ਬਿਕੋਜ਼ ਇਟਸ ਟੋਟਲੀ ਨਿਊ ਫਿਨੋਮੀਨਾ। ਪਰ ਤੁਹਾਨੂੰ ਕੀ ਲੱਗਦਾ ਹੈ, ਜਸਟ ਆਪਾਂ ਇੱਕ ਗੈਸਿੰਗ ਕਿ ਆਪਣੇ ਐਕਸਪੀਰੀਅੰਸ ਨਾਲ, ਵੀ ਟੈਰਿਫ ਵਾਰ ਹੈ ਕਿੰਨੀ ਕੁ ਦੇਰ ਚੱਲੇਗੀ ਤੇ ਕਿਸ ਤਰਫ ਇਹ ਜਾਏਗੀ? ਕੀ ਲੱਗਦਾ ਤੁਹਾਨੂੰ? ਦੇਖੋ, ਕੋਈ ਕੈਨੇਡਾ ਦੇ ਹੱਕ 'ਚ ਰਹੇਗੀ, ਉਲਟ ਰਹੇਗੀ, ਮਤਲਬ ਤੁਹਾਡਾ ਜਸਟ ਓਕੇ। ਸੋ ਇਹ ਹੁਣ ਥੋੜਾ ਜਿਹਾ ਆਪਣੇ ਸਬਜੈਕਟ ਤੋਂ ਬਾਹਰ ਦੀ ਗੱਲ, ਪਰ ਉਹ ਤੇ ਹੱਲ ਕਰ ਲੈਂਦੇ ਆ। ਦੇਖੋ, ਉਹਦਾ ਕੀ ਹੈਗਾ ਕਿ ਕੋਈ ਵੀ ਚੀਜ਼ ਲੱਗਦੀ ਅਸੀਂ ਪਹਿਲਾਂ ਦੇਖਦੇ ਲੱਗੀ ਕਿਉਂ। ਹਾਂਜੀ, ਜਦੋਂ ਪਹਿਲਾਂ ਦੇਖ ਰਹੇ ਸੀ ਇੰਟਰਸਟ ਰੇਟ ਵਧਾਏ ਕਿਉਂ ਮਾਰਕੀਟ ਹੌਟ ਸੀ, ਇਨਫਲੇਸ਼ਨ 7% ਸੀ, ਉਹਦੇ ਵਾਸਤੇ ਸੀ। ਹੁਣ ਇਹ ਦੇਖੀਏ ਜੇ ਇਹ ਕਿਉਂ ਲਾ ਰਹੇ ਆ ਟੈਰਿਫਸ, ਰਾਈਟ। ਉਹ ਕਈ ਡਾਇਰੈਕਟ ਰੀਜ਼ਨ ਨੇ, ਕਈ ਇਨਡਾਇਰੈਕਟ ਰੀਜ਼ਨ ਨੇ, ਰਾਈਟ। ਵੀ ਨੋ ਕਿ ਵੀ ਜਿਹੜਾ ਆਪਣੇ ਮੈਕਸੀਕੋ ਦਾ ਤਾਂ ਰੀਜ਼ਨ ਬਣਦਾ ਵੀ ਹੈ ਇਮੀਗ੍ਰੇਸ਼ਨ ਦਾ, ਤੇ ਫੈਂਟਨਲ ਦਾ ਤਾਂ ਕੈਨੇਡਾ ਦਾ ਤਾਂ ਬਣਦਾ ਵੀ ਨਹੀਂ। ਉੱਥੇ ਹੀ ਹੈਜ਼ ਡਿਫਰੈਂਟ ਐਂਬਿਸ਼ਨਸ ਵਿਚ ਆਰ ਨਾਟ ਗੋਇੰਗ ਟੂ ਬੀ ਫੁਲਫਿਲ। ਪਰ ਮਾਰਕੀਟਸ ਕਿੱਦਾਂ ਰਿਸਪੌਂਡ ਕਰ ਰਹੀ ਹੈ? ਮਾਰਕੀਟ ਡਾਊਨ ਜਾ ਰਹੀ ਹੈ, ਰਾਈਟ। ਮਾਰਕੀਟ ਡਾਊਨ ਜਾ ਰਹੀ ਹੈ ਤੇ ਉਹ ਜਿਹੜੀ ਟਰੰਪ ਦੇ ਆਉਣ ਤੇ ਜੇ ਮਾਰਕੀਟ ਕ੍ਰੈਸ਼ ਕਰ ਰਹੀ ਹੈ, ਉਹਦੇ ਡਿਸੀਜਨਸ ਕਰਕੇ he has to revert back on that, he has to pay the price। ਦੂਸਰੇ ਪਾਸੇ ਇਹ ਹੈ ਕਿ ਇੱਕ ਚੀਜ਼ ਦਾ ਖਿਆਲ ਰੱਖੋ, ਕੈਨੇਡਾ ਇਜ਼ ਦ ਸੈਕੰਡ ਲਾਰਜੈਸਟ ਕੰਟਰੀ ਇਨ ਦ ਵਰਲਡ। ਸਾਡੇ ਕੋਲ ਇੰਨੇ ਰਿਸੋਰਸਿਸ ਹੈ ਤੇ ਪਾਪੂਲੇਸ਼ਨ ਕੀ ਹੈ? ਕੁਛ ਵੀ ਨਹੀਂ, ਰਾਈਟ। 4 ਕਰੋੜ ਦੀ ਪਾਪੂਲੇਸ਼ਨ ਆ, ਉੱਥੇ 33 ਕਰੋੜ ਦੀ ਪਾਪੂਲੇਸ਼ਨ ਹੈ।
ਜਿਹੜੀ ਚੀਜ਼ਾਂ ਸਾਨੂੰ US ਤੋਂ ਆ ਰਹੀਆਂ ਮੈਜੋਰਿਟੀ ਆਫ ਦੋਜ਼ ਆਰ ਟੈਕਨੋਲੋਜੀ ਬੇਸਡ। ਯੈਸ, ਜਿਹੜੀ ਟੈਕਨੀਕਲੀ ਜਿਹੜੀ ਕਮਿਊਨਿਟੀ ਹੈ ਅਮਰੀਕਾ ਕੈਨੇਡਾ ਦੀ ਉਹ ਸੇਮ ਹੈ, ਰਾਈਟ। ਸੋ ਟੈਕਨੋਲੋਜੀ ਨੂੰ ਕੈਚ ਅਪ ਕਰਕੇ ਇੱਥੇ ਬਣਾਉਣਾ ਕਿੰਨਾ ਕੁ ਵੱਡਾ ਕੰਮ ਹੈ, ਪਰ ਜਿਹੜੇ ਸਾਡੇ ਰਿਸੋਰਸਿਸ ਉਹ ਕੌਣ ਕੱਢ ਕੇ ਲੈ ਜਾਊਗਾ? ਜ਼ਮੀਨ 'ਤੇ ਜਿਹੜਾ ਤੇਲ ਪਿਆ, ਜਿਹੜਾ ਆਪਣੇ ਉਹ ਫਾਸਫੋਰਸ ਪਈ ਹੈ, ਜਿਹੜੀ ਐਲੂਮੀਨੀਅਮ ਪਿਆ ਤੇ ਜਿਹੜੀ ਦੂਜੀਆਂ ਚੀਜ਼ਾਂ ਪਈਆਂ, ਉਹਦੇ ਜਿਹੜੇ ਚਾਹਣ ਵਾਲੇ ਜਿਹੜੇ ਰੇਅਰ ਅਰਥ ਮਟੀਰੀਅਲ ਸਾਡੇ ਕੋਲ ਪਏ ਨੇ, ਉਹਦਾ ਸਾਰਾ ਖਰੀਦਦਾ ਸਾਰਾ ਵਰਲਡ ਪਿਆ। ਦੂਸਰਾ ਰੀਅਲਾਈਨਮੈਂਟ ਹੋ ਰਹੀ ਹੈ। ਰੀਅਲਾਈਨਮੈਂਟ ਦੇ ਕਰਕੇ ਇਹ ਐਕਚੁਅਲੀ ਇਟਸ ਅ ਗੁੱਡ ਥਿੰਗ ਫॉर द ਰੈਸਟ ਆਫ ਦ ਵਰਲਡ। ਇਟਸ ਅ ਵੇਕ ਅਪ ਕਾਲ, ਰਾਈਟ। ਟੈਂਪਰੇਰੀ ਬੈਨੀਫਿਟ ਮੇ ਗੋ ਇਨ US ਫੇਵਰ, ਪਰ ਲੌਂਗ ਟਰਮ ਨਹੀਂ ਜਾਏਗਾ, ਕਿਉਂਕਿ ਲੋਕਾਂ ਦਾ ਜਿਹੜਾ ਇੱਕ ਮੋਹ ਭੰਗ ਹੋ ਗਿਆ, ਜਿਹੜਾ ਇੱਕ ਟਰਸਟ ਸੀਗਾ US ਤੇ, ਉਹ ਖਤਮ ਹੋ ਗਿਆ। ਹੁਣ ਉਹ ਕੀ ਹੈ, ਸਾਰਿਆਂ ਨੇ ਫਟਾਫਟ ਆਪਣੇ ਰਸਤੇ ਲੱਭਣੇ ਨੇ ਕਿ ਮੈਂ ਏਸ਼ੀਆ ਨਾਲ ਟ੍ਰੇਡ ਕਰਾਂ, ਮੈਂ ਅਫਰੀਕਾ ਨਾਲ ਕਰਾਂ, ਮੈਂ ਸਾਊਥ ਅਮਰੀਕਾ ਨਾਲ ਕਰਾਂ, ਮੈਂ ਕੈਨੇਡਾ ਨਾਲ ਕਰਾਂ, ਯੂਰਪੀਅਨ ਯੂਨੀਅਨ ਨਾਲ ਕਰਾਂ। ਸੋ ਉਹਦੇ ਕਰਕੇ ਬੜੀ ਜਲਦੀ ਤੁਸੀਂ ਦੇਖੋਗੇ ਰੀਅਲਾਈਨਮੈਂਟਸ ਹੋਣੀਆਂ। ਉਹ ਰੀਅਲਾਈਨਮੈਂਟਸ ਦੇ ਨਾਲ ਇਹ ਜਿਹੜੀ ਚੀਜ਼ ਹੈ ਐਟ ਦੀ ਐਂਡ ਫਿਰ ਉੱਥੇ ਹੀ ਸੈਟਲ ਹੋ, ਨਵੇਂ ਰਿਲੇਸ਼ਨਸ਼ਿਪਸ ਆ ਜਿਹੜੇ ਉਹ ਨਵੇਂ ਰਿਲੇਸ਼ਨਸ਼ਿਪ ਹੋ ਜੂਗੇ। ਕਈ ਚੀਜ਼ਾਂ ਦੇ ਵਿੱਚ ਥੋੜਾ ਜ਼ਿਆਦਾ ਡਿਪ ਆਏਗਾ, ਰਾਈਟ। ਕਈ ਚੀਜ਼ਾਂ ਦੇ ਵਿੱਚ ਤੁਸੀਂ ਕੈਚਅਪ ਵੀ ਫਾਸਟ ਕਰੋ। ਪਰ ਤੁਹਾਨੂੰ ਲੱਗਦਾ ਕਿ 2 ਤੋਂ 4 ਮਹੀਨਿਆਂ ਦੇ ਵਿੱਚ ਇਹ ਚੀਜ਼ਾਂ ਸੈਟਲ ਹੋ ਜਾਣਗੀਆਂ? ਦੇਖੋ, ਮੈਨੂੰ ਤਾਂ ਇਹ ਲੱਗ ਰਿਹਾ ਕਿ ਅਗੇਨ could be wrong, just total speculation ਇਹ ਹੈ ਕਿ he is just shaking up the market। ਓਕੇ, ਠੀਕ ਹੈ ਜੀ। ਹੁਣ ਤੁਸੀਂ ਦਰਖਤ ਨੂੰ ਚੰਗੀ ਤਰ੍ਹਾਂ ਹਿਲਾਤਾ, ਉਹਦੇ ਤਾਂ ਫਲ ਡਿੱਗੂਗੇ। ਮੈਂ ਇੱਕ ਆਪਣੇ ਕਲਾਇੰਟ ਨਾਲ ਗੱਲ ਕਰ ਰਿਹਾ ਸੀ ਇੱਥੇ, ਉਹਨਾਂ ਦਾ ਇੱਥੇ ਬਿਜ਼ਨਸ ਹੈ, ਫੈਕਟਰੀ ਹੈ, ਤੇ ਉਹਨਾਂ ਨੂੰ ਚਾਈਨਾ ਤੋਂ ਸਮਾਨ ਲੈ ਕੇ ਆਉਂਦੇ ਸੀ, 10% ਤੋਂ 20% ਟੈਰਿਫ ਹੋ ਗਿਆ। ਉਹ ਕਹਿੰਦਾ ਮੈਂ ਆਲਰੇਡੀ ਉੱਥੇ ਵੇਅਰ ਹਾਊਸ US ਬਾਈ ਕਰ ਲਿਆ, ਤੇ ਮੈਂ ਉੱਥੇ ਆਪਣੀ ਇੱਕ ਕੰਪਨੀ ਲਾਉਣ ਲੱਗਿਆ। ਕੈਨੇਡੀਅਨ ਬੇਸ ਬੰਦਾ ਹੈ, ਆਪਣੇ ਇੰਡੀਅਨ ਬੈਕਗ੍ਰਾਉਂਡ ਤੋਂ। ਹੁਣ ਤੁਸੀਂ ਦੇਖੋ ਕਿ ਸਿਰਫ ਇੱਕ ਸਿੰਪਲ ਐਗਜ਼ਾਮਪਲ ਮੈਂ ਇੱਕ ਦਿੱਤੀ ਹੈ, ਰਾਈਟ। ਲੋ ਹੈਂਗਿੰਗ ਫਰੂਟ ਜਿਹੜੇ ਨੇ, ਜਿੰਨਾ ਕੁ ਵੀ ਸ਼ੇਕਅਪ ਦੇ ਨਾਲ ਵਾਪਸ ਆਉਂਦਾ US ਬਿਜ਼ਨਸ, ਉਹਨਾਂ ਤੇ ਇਮੀਡੀਏਟਲੀ ਆ ਜਾਏਗਾ। ਹੁਣ ਜਿਹੜੇ ਚੰਗੀ ਤਰ੍ਹਾਂ ਇੰਟਰੈਂਚਡ, ਜਿਨ੍ਹਾਂ ਦੇ ਬਿਲੀਅਨਸ ਆਫ ਡਾਲਰਸ ਦੇ ਪਲਾਂਟ ਹੈ, ਉਹਨਾਂ ਨੇ ਥੋੜੀ ਸ਼ੇਕਅਪ ਹੋ ਦੇਣਾ ਐਡੀ ਜਲਦੀ, ਰਾਈਟ, ਕਿ ਉਹਦਾ ਮਾੜਾ ਮੋਟਾ ਉੱਪਰ ਥੱਲੇ ਜਾਂਦਾ, ਉਹਨਾਂ ਨੇ ਐਡੀ ਜਲਦੀ ਨਹੀਂ ਹੋਣਾ। ਜਿਹੜੇ ਜੇ ਉਹ ਲੌਂਗ ਟਰਮ ਵਾਰ ਚੱਲਦੀ ਹੈ, ਦੈਨ ਦੇ ਹੈਵ ਨੋ ਆਪਸ਼ਨ ਟੂ ਡੂ ਇਟ। ਪਰ ਜੇ ਜਿਹੜਾ ਸ਼ੇਕਅਪ ਹੈ, ਉਹਦੇ ਨਾਲ ਵੀ US ਨੂੰ ਫਾਇਦਾ ਹੋ ਗਿਆ, ਰਾਈਟ। ਕਾਫੀ ਚੀਜ਼ਾਂ ਦੇ ਵਿੱਚ ਲੋਕਾਂ ਨੇ ਟੈਰਿਫ ਘਟਾਤੇ ਇਹਨਾਂ ਦਾ। ਹੁਣ ਜਿੱਦਾਂ ਉਹਨੂੰ ਕਹਿ ਰਹੇ ਨੇਟੋ ਨੂੰ ਕਿ ਤੁਸੀਂ ਆਪਣੀ ਸਪੈਂਡਿੰਗ ਵਧਾਓ, ਸਪੈਂਡਿੰਗ ਵਧਾਣੀ ਡਿਫੈਂਸ ਤੇ ਡਿਫੈਂਸ ਖਰੀਦਣਾ ਕਿਹਦੇ ਤੋਂ? ਅਮਰੀਕਾ ਤੋਂ, ਠੀਕ ਹੈ। ਸੋ ਟੈਂਪਰੇਰੀਲੀ ਸਾਰਾ ਵਾਪਸ ਉਸ ਚੀਜ਼ ਨੂੰ ਇਕਨੋਮਿਕ ਗਰੋਥ ਆਏਗੀ, ਪਰ ਇਹ ਵੀ ਇਹਦਾ ਲੌਂਗ ਟਰਮ ਨੁਕਸਾਨ ਵੀ ਹੈ। ਲੌਂਗ ਟਰਮ ਨੁਕਸਾਨ ਇਹ ਹੈ, ਤੁਹਾਡੇ ਜਿਹੜੇ ਫਰੈਂਡਸ ਹੈ, ਨਹੀਂ ਤੁਹਾਡੇ ਜਿਹੜੇ ਫਰੈਂਡਸ ਹੈ, ਅਲਾਈਜ਼ ਹੈ, ਉਹ ਤੁਹਾਡੇ ਤੋਂ ਦੂਰ ਹੋ ਜਾਣਗੇ। ਦੂਰ ਹੋ ਗਏ, ਅਦਰਵਾਈਜ਼ ਕੰਫਰਟੇਬਲ ਬੈਠੇ ਸੀ, ਸਹੀ, ਕਿਉਂਕਿ ਤੁਹਾਨੂੰ ਹੈਗਾ ਚਲੋ ਮੇਰਾ ਵੱਡਾ ਭਰਾ ਅਮਿਤ ਹੈਗਾ, ਮੇਰੇ ਨਾਲ ਬੈਠਾ, ਮੈਂ ਹੁਣ ਤੁਹਾਡੇ ਤੋਂ ਪਿੱਛੇ ਹਟ ਜਾਣਾ, ਤੁਸੀਂ ਕਹਿੰਦੇ ਠੀਕ ਹੈ, ਫਿਰ ਮੈਂ ਆਪਣਾ ਰਾਹ ਲੱਭਣਾ। ਨਹੀਂ, ਪਰ ਅਸੀਂ ਨਹੀਂ ਹਟਣ ਦੇ ਰਹੇ। ਨਹੀਂ, ਸੋ ਉਹ ਅਮਰੀਕਾ ਵਾਸ ਅ ਬਿਗ ਬ੍ਰਦਰ ਆਫ ਯੂਰਪ, ਠੀਕ ਹੈ ਜੀ। ਉਹ ਬੈਠੇ ਸੀ ਕੰਫਰਟੇਬਲੀ। ਚਲੋ ਆਪਾਂ ਇਸ ਨੂੰ ਵਿਰਾਮ ਦਿੰਦੇ ਹਾਂ ਤੇ ਅੱਗੇ ਚੱਲਦੇ ਹਾਂ। ਇਨਵੈਸਟਰਸ ਬਾਰੇ ਤੁਹਾਡਾ ਕੀ ਕਹਿਣਾ ਹੈ ਕਿ ਇਸ ਮਾਰਕੀਟ 'ਚ ਜਿਹੜੇ ਇਨਵੈਸਟਰਸ ਹੈ, ਉਹਨਾਂ ਵਾਸਤੇ ਕੀ ਸਿਨੈਰੀਓ ਹੈ? ਕੀ ਇਨਵੈਸਟਰਸ ਨੂੰ ਇਨਵੈਸਟ ਕਰਨਾ ਚਾਹੀਦਾ ਹੈ, ਜਾਂ ਦੇ ਸ਼ੁੱਡ ਵੇਟ ਫॉर ਮੋਰ ਕਮਰਸ਼ੀਅਲ ਪ੍ਰੋਜੈਕਟਸ 'ਚ ਇਨਵੈਸਟ ਕਰਨਾ ਚਾਹੀਦਾ, ਜਾਂ ਰੈਜ਼ੀਡੈਂਸ਼ੀਅਲ 'ਚ ਇਨਵੈਸਟ ਕਰਨਾ ਚਾਹੀਦਾ ਹੈ? ਇਨਵੈਸਟਰਸ ਬਾਰੇ, ਕਿਉਂਕਿ ਇਨਵੈਸਟਰਸ ਕਈ ਇਸ ਵੇਲੇ ਬੁਰੀ ਤਰ੍ਹਾਂ ਫਸੇ ਹੋਏ, ਜਿਨ੍ਹਾਂ ਦਾ ਕੈਸ਼ ਫਲੋ ਨੈਗੇਟਿਵ ਚੱਲ ਰਿਹਾ ਤੇ ਰੈਂਟ ਨੀਚੇ ਆ ਗਿਆ ਹੈ, ਠੀਕ ਹੈ, ਤੇ ਉਹਨਾਂ ਬਾਰੇ ਤੁਹਾਡਾ ਕੀ ਰਾਏ ਹੈ? ਦੇਖੋ, ਅਸੀਂ ਇਸ ਚੀਜ਼ ਦੇ ਉੱਤੇ ਵੀ ਕੰਮ ਕੀਤਾ ਹੈ। ਉਹਦੇ ਵਿੱਚ ਕੀ ਹੁੰਦਾ ਹੈ ਕਿ ਤੁਹਾਨੂੰ ਆਪਣਾ ਪੋਰਟਫੋਲੀਓ ਰੀਅਲਾਈਨ ਕਰਨਾ ਪੈਣਾ, ਠੀਕ ਹੈ। ਪੋਰਟਫੋਲੀਓ ਐਨਾਲਿਸਿਸ ਨੂੰ ਜੇ ਅਸੀਂ ਦੇਖਦੇ ਹਾਂ ਤੇ ਉਹਦੇ ਹਿਸਾਬ ਨਾਲ ਤੁਹਾਨੂੰ ਰੀਅਲਾਈਨ ਕਰਨਾ ਪੈਣਾ। ਉਹਦੇ ਵਿੱਚ ਕੀ ਹੈ, ਜਿਸ ਤਰ੍ਹਾਂ ਅਸੀਂ ਵਾਟਰਲੂ ਰੀਜਨ ਦੇ ਵਿੱਚ ਇੱਕ ਨਵਾਂ ਲਾਅ ਹੈ ਕਿ ਤੁਸੀਂ ਸਿੰਗਲ ਡਿਟੈਚ ਹੋਮ ਨੂੰ 4plex ਕਨਵਰਟ ਕਰ ਸਕਦੇ, ਠੀਕ ਹੈ, ਠੀਕ ਹੈ ਜੀ। ਬੰਗਲੋ ਲਓ ਜਾਂ ਡਿਟੈਚ ਕਰ ਲਓ ਤੇ ਉਹਨੂੰ 4plex ਕਨਵਰਟ ਕਰ ਤੁਸੀਂ। ਹੁਣ ਜੇ ਤੁਸੀਂ ਕੋਈ ਕੌਂਡੋ ਜਾਂ ਟਾਊਨ ਹੋਮ ਦੇ ਉੱਤੇ ਬੈਠੇ ਹੋ, ਜਿਹਦੇ ਵਿੱਚ ਤੁਹਾਨੂੰ ਨੈਗੇਟਿਵ ਕੈਸ਼ ਫਲੋ ਆ ਰਿਹਾ, ਇਹ ਪਰਫੈਕਟ ਟਾਈਮ ਹੈ ਉਹਨੂੰ ਕੱਢਣ ਦਾ, ਠੀਕ ਹੈ। ਉਹਦਾ ਰੀਜ਼ਨ ਇਹ ਹੈ ਕਿਉਂਕਿ ਉਹ 9.5 ਤੋਂ 7.5 ਤੇ ਆ ਗਿਆ। ਤੁਹਾਨੂੰ 2 ਲੱਖ ਦੇ ਉੱਤੇ ਜਿਹੜਾ ਕੈਪੀਟਲ ਗੇਨ ਪੈਣਾ ਸੀ ਉਹ ਨਹੀਂ ਪਿਆ। ਔਰ ਜੇ ਤੁਸੀਂ ਇਹਨੂੰ ਵੇਟ ਕਰੋਗੇ ਕਿ ਦੁਬਾਰਾ 9.5 ਤੇ ਜਾਵੇ ਤਾਂ ਮੈਂ ਉਦੋਂ ਵੇਚਾਂਗਾ, ਤੇ ਤੁਹਾਡਾ ਕੈਪੀਟਲ ਗੇਨ 2 ਲੱਖ ਦੇ ਉੱਤੇ ਹੋਰ ਆ ਜਾਣਾ, ਠੀਕ ਹੈ। ਜਦ ਕਿ ਜੇ ਤੁਸੀਂ ਉਹ ਟਾਊਨ ਹੋਮ ਨੂੰ ਡਾਊਨ ਮਾਰਕੀਟ ਦੇ ਵਿੱਚ ਜਾਂ ਕੌਂਡੋ ਨੂੰ ਡਾਊਨ ਮਾਰਕੀਟ 'ਚ ਕੱਢ ਦਿੰਦੇ ਆ, ਜਿਹੜਾ ਤੁਹਾਡਾ ਲਾਸ ਹੋਇਆ, ਉਹਨੇ ਲਾਸ ਤੇ ਤੁਸੀਂ ਅੱਗੇ ਦੂਜੀ ਪ੍ਰਾਪਰਟੀ ਵੀ ਤਾਂ ਬਾਏ ਕਰ ਰਹੇ ਨਾ, ਬੰਗਲੋ। ਜੇ ਤੁਸੀਂ ਵੇਚ ਕੇ ਪਾਸੇ ਹਟ ਦਿੰਦੇ ਫਿਰ ਗਲਤ ਹੈ, ਤੇ ਵੇਟ ਕਰੋ। ਕੈਪੀਟਲ ਲਾਸ ਹੈ ਜਿਹੜਾ, ਉਹਨੂੰ ਤੁਸੀਂ ਕੈਰੀ ਫਾਰਵਰਡ ਵੀ ਕਰ ਸਕਦੇ ਹੋ ਆਦੀ ਬੁੱਕਸ 'ਚ, ਲਾਸ ਨਹੀਂ ਹੋਣਾ। ਨਹੀਂ, ਵੈਸੇ ਕੈਪੀਟਲ ਲਾਸ ਹੈ ਜਿਹੜਾ,
ਉਹਨੂੰ ਤੁਸੀਂ ਕੈਰੀ ਫਾਰਵਰਡ ਕਰ ਸਕਦੇ ਹੋ, ਅੱਗੇ ਰਾਈਟ ਆਫ ਕਰ ਸਕਦੇ ਹੋ ਹਾਂ ਇਨ ਫਿਊਚਰ। ਹਾਂ ਜੇ ਤੁਸੀਂ ਲੈਸੇ 22 ਦੇ ਵਿੱਚ ਖਰੀਦਿਆ ਤੁਸੀਂ ਐਕਚੁਅਲੀ ਕੈਪੀਟਲ ਲਾਸ ਹਾਂਜੀ ਤਾਂ ਫਿਰ ਉਹ ਡਿਫਰੈਂਟ ਚੀਜ਼ ਪਰ ਜੇ ਮੋਸਟਲੀ ਪੀਪਲ ਨੇ ਜੇ ਪਹਿਲਾਂ ਦੇ ਖਰੀਦੇ ਆ ਸਹੀ ਹੈ। ਤੇ ਜੇ ਆਪਣਾ ਉਹ ਦੇਖ ਰਹੇ ਕਿ ਵੀ ਮੈਨੂੰ 3 ਲੱਖ ਦਾ ਗੇਨ ਆ ਰਿਹਾ 5 ਦਾ ਆਣਾ ਸੀ, ਜੇ ਉਹ ਅੱਜ ਦੀ ਮਾਰਕੀਟ 'ਚ ਵੇਚਦੇ ਆ ਤੇ ਪੋਰਟਫੋਲੀਓ ਨੂੰ ਸਵਿਚ ਕਰ ਦਿੰਦੇ ਆ ਐਸੀਆਂ ਪ੍ਰਾਪਰਟੀਆਂ ਤੇ ਜਿਹੜੀਆਂ ਪੋਜ਼ਿਟਿਵ ਕੈਸ਼ ਫਲੋ ਜਨਰੇਟਿੰਗ ਅੱਜ ਦੇ ਦਿਨ 'ਚ ਵੀ ਪੋਜ਼ਿਟਿਵ ਕੈਸ਼ ਫਲੋ ਹੈ, ਰਾਈਟ। ਹੁਣ ਜਦੋਂ ਤੁਸੀਂ ਉਹ ਬੰਗਲੋ ਨੂੰ ਲੀਗਲ ਡੁਪਲੈਕਸ ਕਰ ਦਿੰਦੇ ਹਾਂਜੀ ਉਹ ਆਪਣਾ ਥੋੜਾ ਪੋਜ਼ਿਟਿਵ ਪਾਸੇ ਵੱਲ ਨੂੰ ਚੜ੍ਹੇਂਗੇ, ਤੁਸੀਂ ਉਹਨੂੰ ਟ੍ਰਾਈਪਲੈਕਸ 4ਪਲੈਕਸ ਕਨਵਰਟ ਕਰ ਦਿੱਤਾ, ਰਾਈਟ। ਦੈਟ ਇਜ਼ ਅ ਹਿਊਜ ਪੋਜ਼ਿਟਿਵ ਕੈਸ਼ ਫਲੋ, ਠੀਕ ਹੈ ਜੀ। ਨਾਲੇ ਇਕੱਲਾ ਪੋਜ਼ਿਟਿਵ ਕੈਸ਼ ਫਲੋ ਨਹੀਂ, ਉਹਦੇ ਵਿੱਚ ਜਦੋਂ ਤੁਸੀਂ ਇਹ ਸਾਰੇ ਪ੍ਰੋਸੈਸ ਤਾਂ ਨਹੀਂ ਨਿਕਲਦੇ ਆ, ਅਸੀਂ ਉਹਦੀ ਜਿਹੜੀ ਕੈਲਕੂਲੇਸ਼ਨਾਂ ਬਿਠਾਈਆਂ $2 ਤੋਂ $2.5 ਲੱਖ ਦਾ ਇਮੀਡੀਏਟ ਗੇਨ ਆ ਅੱਜ ਦੀ ਪ੍ਰਾਈਸਿਸ ਤੇ, ਐਪਰੀਸ਼ੀਏਟਡ ਪ੍ਰਾਈਸਿਸ ਤੇ ਨਹੀਂ। ਸੋ opportunity is always there but you have to find where it is, right। ਜੇ ਤੁਸੀਂ ਉਸ ਚੀਜ਼ ਦੇ ਵਿੱਚ ਜੇ ਤੁਹਾਡੇ ਕੋਲ ਅੱਗੇ ਆਪਸ਼ਨ ਨਹੀਂ ਹੈ ਫਿਰ ਤੁਸੀਂ ਸਟਕ ਹੋ, ਤੁਸੀਂ ਸੋਚਦੇ ਹੋ ਕਿ ਮੇਰੇ ਕੋਲ ਆਹੀ ਚੀਜ਼ ਹੈ, ਮੈਂ ਟਾਊਨ ਹੋਮ ਹੈ ਜਾਂ ਸਟੈਕ ਟਾਊਨ ਮੈਂ ਨੈਗੇਟਿਵ ਜਾ ਰਿਹਾ ਮੈਂ ਚੱਲ ਰਿਹਾ, ਪਰ ਜੇ ਤੁਸੀਂ ਉਹਨੂੰ ਕੱਢ ਕੇ ਐਸੀ ਇਨਵੈਸਟਮੈਂਟ ਵਿੱਚ ਸਵਿਚ ਕਰ ਦਿੰਦੇ ਆ ਜਿੱਥੇ ਪੋਜ਼ਿਟਿਵ ਕੈਸ਼ ਫਲੋ ਹੈ then you are in a winning situation। ਵੈਸੇ ਵੀ ਅੱਜ ਦੀ ਡੇਟ 'ਚ ਤਾਂ ਮੈਨੂੰ ਲੱਗਦਾ ਵੀ ਜਿਹੜਾ ਕੈਸ਼ ਫਲੋ ਹੈ ਤੁਹਾਡਾ ਚਲੋ ਪੋਜ਼ਿਟਿਵ ਨਹੀਂ ਹੋਊਗਾ ਤਾਂ ਤਕਰੀਬਨ ਐਟ ਪਾਰ ਤੇ ਕੈਸ਼ ਫਲੋ ਆ ਗਿਆ ਹੈ। ਜੇ ਤੁਸੀਂ ਜਿਵੇਂ ਹੁਣ ਮੇਰੀਆਂ ਵੀ ਕਈ ਪ੍ਰਾਪਰਟੀਆਂ ਸੀ ਤੇ ਜਿਹੜੀਆਂ ਨੈਗੇਟਿਵ ਕੈਸ਼ ਫਲੋ 'ਚ ਚੱਲ ਰਹੀਆਂ ਸੀ, ਹੁਣ ਰੇਟ ਆਫ ਇੰਟਰਸਟ ਕਾਫੀ ਘਟ ਗਏ ਆ ਤੇ ਉਹ ਪ੍ਰਾਪਰਟੀਆਂ ਹੁਣ ਤਕਰੀਬਨ ਐਟ ਪਾਰ ਆ ਗਈਆਂ। ਕੁਝ ਪ੍ਰਾਪਰਟੀਆਂ ਜਿਹੜੀਆਂ ਉਹ 100-200 ਪੋਜ਼ਿਟਿਵ ਵੀ ਹੋ ਗਿਆ। ਹਾਂਜੀ ਦੇਖੋ ਅੱਗੇ ਜਿੱਦਾਂ ਹੁਣ ਕਿਸੇ ਕੋਲ ਬੰਗਲੋ ਹੈ ਕੋਈ ਸਿੰਗਲ ਫੈਮਿਲੀ, ਤੁਸੀਂ ਉਹਨੂੰ ਡੁਪਲੈਕਸ ਕੀਤਾ ਤੁਹਾਨੂੰ ਆਲ ਆਫ ਸਡਨ 30-40 ਹਜ਼ਾਰ ਲਾ ਕੇ 1800 ਦਾ ਰੈਂਟ ਐਡ ਹੋ, ਹਾਂਜੀ ਤੁਸੀਂ 7.5 ਦਾ ਲਿਆ ਸੀ 50,000 ਹੋਰ ਖਰਚਿਆ ਪਹਿਲਾਂ ਬਣਿਆ ਈਵਨ ਤੋਂ 80,000 ਜਿਹੜਾ ਗਵਰਨਮੈਂਟ ਦਾ ਪਲਾਨ ਆਇਆ ਜਨਵਰੀ, ਹਾਂ 80,000 ਤੁਹਾਨੂੰ CMHC ਤੋਂ ਆਪਣਾ ਲੋਨ ਮਿਲਦਾ ਤੇ ਉਹ ਦੈਟਸ ਅਨਦਰ ਹੈਲਪ। ਤੁਸੀਂ 80,000 ਗਵਰਨਮੈਂਟ ਤੋਂ ਲੈਣਾ, ਲੈ ਕੇ ਤੁਸੀਂ ਆਪਦੀ ਬੇਸਮੈਂਟ ਬਣਾਓ, ਉਹਨੂੰ ਰੈਂਟ ਆਊਟ ਕਰੋ, ਹੌਲੀ ਹੌਲੀ ਉਹਨੂੰ ਪੇ ਕਰਦੇ ਰਹੋ। ਯੈਸ, ਸੋ ਇਹ ਜਿਹੜੇ ਆਪਸ਼ਨਸ ਨੇ ਜਿਹੜੇ ਇਨਵੈਸਟਰਸ ਵਾਸਤੇ। ਦੂਸਰਾ ਇਨਵੈਸਟਰ ਵਾਸਤੇ ਇੱਕ ਹੋਰ ਅੱਛੀ ਆਪਸ਼ਨ ਹੈ ਜਿਹੜਾ ਹੁਣ ਪ੍ਰੀ ਕੰਸਟਰਕਸ਼ਨ ਹੈ, ਹਾਂਜੀ ਰਾਈਟ। ਆਈ ਨੋ ਪੀਪਲ ਸੇ ਉਹ ਪ੍ਰੀ ਕੰਸਟਰਕਸ਼ਨ ਤੋਂ ਅਸੀਂ ਗਏ ਹਨ, ਹਾਂਜੀ, ਪਰ ਤੁਸੀਂ ਉਦੋਂ ਖਰੀਦਿਆ ਜਦੋਂ ਮਾਰਕੀਟ ਵਾਸ ਐਟ ਦ ਪੀਕ, ਯੈਸ ਰਾਈਟ। ਉਹ ਜਿਹੜਾ ਲਾਸ ਸੀ ਜੇ ਹੁਣ ਤੁਸੀਂ ਉਹਨੂੰ ਡਾਊਨ ਮਾਰਕੀਟ 'ਚ ਖਰੀਦਨੇ ਆ, ਹਾਂਜੀ, ਮਾਰਕੀਟ ਇਜ਼ ਇਵੈਂਚੁਅਲੀ ਗੋਣਾ ਕੈਚ ਅਪ, ਰਾਈਟ। ਹੁਣ ਅਸੀਂ ਕਈ ਪ੍ਰੋਜੈਕਟ ਅਸੀਂ ਲਿਸਟਡ ਹੈਗੇ ਸਾਡੇ ਕੋਲ ਜਿੱਥੇ ਸਿਰਫ 5% ਡਿਪੋਜ਼ਿਟ ਹੈ, ਹਾਂਜੀ। ਹੁਣ ਜੇ ਕੋਈ ਬੰਦਾ 6.5-7 ਲੱਖ ਦੀ ਪ੍ਰਾਪਰਟੀ 30-35 ਹਜ਼ਾਰ ਡਾਊਨ ਕਰਕੇ ਉਹ ਲੈ ਰਿਹਾ, ਰਾਈਟ, ਜਿਹਦੇ ਵਿੱਚ ਜੇ ਐਟਲੀਸਟ 15-20% ਵੀ ਗੇਨ ਆਉਂਦਾ ਅਗਲੇ 3 ਸਾਲ ਦੇ ਵਿੱਚ, ਯੂ ਲੁੱਕ ਐਟ that is 100% ਰਿਟਰਨ ਔਨ ਇਨਵੈਸਟਮੈਂਟ। ਯੈਸ, ਤੁਸੀਂ 2-2.5 ਸਾਲ ਬਾਅਦ ਕਲੋਜ਼ਿੰਗ ਹੈ ਤੁਹਾਡਾ 5% ਪਿਆ ਤਾਂ 10-12% ਬਤੇ that is 100% ਰਿਟਰਨ ਔਨ ਇਨਵੈਸਟਮੈਂਟ। ਤੁਸੀਂ ਕਿੱਥੇ ਲੈ ਲਓਗੇ 100%? ਪਰ ਇਸ ਵੇਲੇ ਲੋਕਾਂ ਦੇ ਮਨ 'ਚ ਥੋੜਾ ਜਿਹਾ ਪ੍ਰੀ ਕੰਸਟਰਕਸ਼ਨ ਨੂੰ ਲੈ ਕੇ ਵੀ ਹੈ, ਜਿਵੇਂ ਕਈ ਬਿਲਡਰ ਹੈ, ਟੋਰਾਂਟੋ ਦੀਆਂ ਨਿਊਜ਼ ਹੈ, ਉਹਨਾਂ ਨੇ ਬੈਂਕਰਪਸੀ ਫਾਈਲ ਕਰਤੀ, ਰਿਸੀਵਰਸ਼ਿਪ 'ਚ ਚਲੇ ਗਏ ਪ੍ਰੋਜੈਕਟਸ ਤੁਹਾਡੇ, ਉਸ ਲੈ ਕੇ ਵੀ ਉਹ ਜਿਹੜੀ ਫਿਰ ਉਹੀ ਨੈਗੇਟਿਵਿਟੀ ਹੈ ਜਿਹੜੀ ਮਾਰਕੀਟ 'ਚ ਨਾ, ਉਹ ਫਿਰ ਜਦੋਂ ਲੋਕ ਡਰ ਜਾਂਦੇ ਆ, ਬਹੁਤ ਜ਼ਿਆਦਾ ਡਰ ਜਾਂਦੇ ਆ। ਉਹ ਅੱਜ ਜਿਵੇਂ ਕਹਿੰਦੇ ਆ ਵੀ ਦੁੱਧ ਦੇ ਜਲੇ ਲੱਸੀ ਨੂੰ ਵੀ ਫੂਕਾ ਮਾਰ ਕੇ ਪੀਣ ਵਾਲੀ ਗੱਲ ਹੋਈ ਵੀ ਹੈ। ਉਹਨਾਂ ਨੂੰ ਇਹ ਲੱਗਦਾ ਵੀ ਸ਼ਾਇਦ ਸਾਰੇ ਬਿਲਡਰ ਹੀ ਇਸ ਤਰ੍ਹਾਂ ਦੇ ਆ। ਦੇਖੋ ਮੈਂ ਤੁਹਾਨੂੰ ਉੱਤੇ ਵੀ ਕਲੈਰਿਟੀ ਦਿੰਦਾ, ਐਕਚੁਅਲੀ ਹੁੰਦਾ ਕੀ ਹੈ ਕਿ ਵੀ ਕੈਨ ਨਾਟ, ਅਸੀਂ ਉਹਨਾਂ ਤੋਂ ਐਕਸਪੈਕਟ ਨਹੀਂ ਕਰਦੇ ਕਿ ਇੱਕ ਆਮ ਬਾਇਰ ਨੂੰ ਇੰਨੀ ਡੈਪਥ ਤੱਕ ਅੰਡਰਸਟੈਂਡਿੰਗ ਹੋਏਗੀ। ਉਹਦੇ ਵਿੱਚ ਕੀ ਹੁੰਦਾ ਹੈ ਕਿ ਜਿਹੜਾ ਹਾਈ ਰਾਈਜ਼ ਪ੍ਰੋਜੈਕਟ ਹੈ, ਹਾਂਜੀ, ਹਾਈ ਰਾਈਜ਼ ਪ੍ਰੋਜੈਕਟ ਦੇ ਵਿੱਚ ਲੈਂਡ ਕਾਸਟ ਹੁੰਦੀ 7-8%, ਰਾਈਟ। ਉਹਦੇ ਵਿੱਚ ਪ੍ਰੋਜੈਕਟ ਦੀ ਮਾਰਗੇਜ ਆਉਂਦੀ ਹੈ ਇੱਕੋ ਵਾਰੀ, ਔਰ ਮਾਰਗੇਜ ਆਉਂਦੀ ਹੈ 70-80 ਮਿਲੀਅਨ ਦੀ, ਮਾਰਜਨ ਤੁਹਾਡੇ ਕੋਲ ਘੱਟ ਨੇ, ਸਹੀ ਹੈ। ਉਹ 'ਚ ਇੱਕ ਮਿਸਟੇਕ ਹੋ ਗਈ, ਯੂ ਆਰ ਡਨ, ਉਹ ਪ੍ਰੋਜੈਕਟ ਬੈਂਕਰਪਟ ਹੋਣ ਦੇ ਚਾਂਸਸ ਬਹੁਤ ਰਹਿੰਦੇ। ਹੁਣ ਤੁਸੀਂ ਆ ਜਾਓ ਉਸੇ ਚੀਜ਼ ਨੂੰ ਟਾਊਨ ਹੋਮ ਸਾਈਟ ਤੇ, ਸਟੈਕ ਟਾਊਨ ਹੋਮ ਤੇ ਜਾਂ ਡਿਟੈਚ ਤੇ। ਹੁਣ ਉਹਦੇ ਵਿੱਚ ਕੀ ਹੁੰਦਾ ਕਿ ਜਿਹੜੀ ਲੈਂਡ ਹੈ ਯੂਜ਼ਲੀ 15-20-25 ਏਕੜ ਹੁੰਦੀ ਹੈ, ਹਾਂਜੀ। ਉਹਦੇ ਵਿੱਚ ਬਿਲਡਰ 15-20 ਡਿਟੈਚ ਹੋਮ, ਟਾਊਨ ਹੋਮ, ਸਟੈਕ ਟਾਊਨ ਹੋਮ ਬਣਾਉਂਦਾ ਹੈ। ਲੈਂਡ ਕਾਸਟ ਇਜ਼ ਬਿਗਰ ਦੈਨ ਹਿਸ ਬੈਂਕ ਲੋਨ, ਕੰਸਟਰਕਸ਼ਨ ਕਾਸਟ। ਜਿਹੜਾ ਬੈਂਕ ਲੋਨ ਹੈ ਥੋੜੇ ਘਰਾਂ ਦਾ, ਹੁਣ ਤੁਸੀਂ ਲੈਂਡ ਲਈ ਹੈ 8-10 ਮਿਲੀਅਨ ਦੀ, ਹਾਂਜੀ, ਤੁਸੀਂ ਘਰ ਬਣਾ ਰਹੇ ਉੱਥੇ 5-6-7 ਬਣਾ ਰਹੇ, 8 ਬਣਾ ਰਹੇ, ਉਹ ਬਣ ਗਏ 5-6 ਮਹੀਨੇ 'ਚ ਬਣ ਕੇ ਰੈਡੀ ਹੋ ਗਏ, ਪੋਜੈਸ਼ਨ ਦੇ ਤਾਂ ਅੱਗੇ ਆ ਗਿਆ ਤੁਹਾਡਾ ਜਿਹੜਾ ਲੋਨ ਹੈ। ਬੇਸਿਕਲੀ ਫੇਜ਼ਸ 'ਚ ਤੁਸੀਂ ਕੰਮ ਕਰਦੇ ਹੋ, ਤੇ ਤੁਹਾਡੀ ਲਾਇਬਿਲਿਟੀ ਉਨੀ ਨਹੀਂ ਹੁੰਦਾ ਜਿੰਨੀ ਹਾਈ ਰਾਈਜ਼ ਬਿਲਡਿੰਗ ਦਾ ਐਸਰ ਜ਼ਿਆਦਾ ਹੁੰਦਾ ਹੈ, ਤੁਹਾਡਾ ਲੋਨ ਛੋਟਾ ਉੱਥੇ ਮਤਲਬ ਡਿਫਾਲਟ ਹੋਣ ਦੇ ਚਾਂਸਸ ਹੈ ਜਿਹੜੇ ਉਹ ਹੈ ਹੀ ਨਹੀਂ, ਮਤਲਬ ਨਾਮਾਤਰ ਹੈ। ਹੁਣ ਕੌਣ ਬੰਦਾ ਆਪਣੀ 10 ਮਿਲੀਅਨ ਦੀ ਲੈਂਡ ਚਲੇਗਾ 5 ਮਿਲੀਅਨ ਦਾ ਕੰਸਟਰਕਸ਼ਨ ਲੋਨ ਪਈ, ਉਹ ਤਾਂ ਘਰ ਸਸਤਾ ਕਰਕੇ ਵੀ ਵੇਚ ਦੇਗਾ ਤੇ ਕੱਢ ਦੇਗਾ। ਪਰ ਕੌਂਡੋ ਦੇ ਵਿੱਚ ਕੀ ਪ੍ਰੋਬਲਮ ਆ ਜਾਂਦੀ, ਹੁਣ ਤੁਸੀਂ 15-20-25 ਸਟੋਰੀ ਜਾ ਰਹੇ ਹੋ, ਹਾਂਜੀ, 80-90 ਮਿਲੀਅਨ ਦਾ ਉਹਦਾ ਲੋਨ ਹੈ,
ਤੁਹਾਡਾ ਐਸੈਟ ਹੈ ਉਹਦੇ ਵਿੱਚ ਸਿਰਫ 8-9 ਮਿਲੀਅਨ ਦੀ ਲੈਂਡ ਹੈ, ਰਾਈਟ, ਉਹ 'ਚ ਗਲਤੀ ਹੋ ਗਈ ਤਾਂ ਫਿਰ ਦੂਜਾ ਇੱਕ ਕੌਂਡੋ 'ਚ ਇਹ ਵੀ ਇਸ਼ੂ ਹੈ ਵੀ ਉਹ ਸਾਰੀ ਬਿਲਡਿੰਗਸ ਉਹਨੂੰ ਇਕੱਠੀ ਤਿਆਰ ਕਰਕੇ ਵੇਚਣੀ ਪਊ, ਤੁਸੀਂ ਉਹਨੂੰ ਫੇਜ਼ਸ 'ਚ ਨਹੀਂ ਵੇਚ ਸਕਦੇ। ਆਪਸ਼ਨ ਹੀ ਨਹੀਂ ਹੈ। ਜਿਹੜੇ ਕਿ ਲੋ ਰਾਈਜ਼ 'ਚ ਇਹ ਹੈ ਵੀ ਜਿੰਨਾ ਤੁਹਾਡੀ ਪਹੁੰਚ ਹੈ, ਜਿੰਨਾ ਵਿਕਦਾ ਮਾਰਕੀਟ ਦੇ ਹਿਸਾਬ ਨਾਲ ਵੇਚ ਲਿਆ, ਅੱਗੇ ਹੋ ਗਏ। ਕੌਂਡੋ 'ਚ ਤਾਂ ਇਹ ਵੀ ਹੈ ਵੀ ਜੇ 50% ਤੁਹਾਡਾ ਵਿਕਿਆ ਨਹੀਂ ਤੇ ਤੁਹਾਨੂੰ ਅੱਗੋਂ ਫਾਈਨੈਂਸਿੰਗ ਨਹੀਂ ਮਿਲਣੀ, ਯਾਨੀ ਤੇ ਵੀ ਚੈਲੰਜਸ ਹੈ। ਸੋ ਜਦੋਂ ਹੁਣ ਸਟੈਕ ਡਾਊਨ ਹੈ, ਸਟੈਕ ਡਾਊਨ ਚਲੋ ਲੋ ਰਾਈਜ਼ ਆ ਗਿਆ, ਹਿਊਮਨ ਸਟੋਰੀ, ਉਹਦੇ ਵਿੱਚ ਵੀ ਬਿਲਡਿੰਗਸ ਹੈ ਨਾ, 1 ਬਿਲਡਿੰਗ 2 ਬਿਲਡਿੰਗ 3 ਬਿਲਡਿੰਗ, ਸੋ ਉਹ ਨਹੀਂ ਥੱਲੇ ਜਾਂਦੇ। ਔਰ ਮੈਂ ਇਹ ਕਾਫੀ ਬੰਦਿਆਂ ਨੂੰ ਇਸ ਚੀਜ਼ ਤੇ ਐਡਵਾਈਸ ਕੀਤਾ ਜਾਂ ਉਹਨਾਂ ਨੂੰ ਕਲੈਰਿਟੀ ਦਿੱਤੀ ਹੈ ਕਿ ਤੁਸੀਂ ਜਿਹੜੀ ਚੀਜ਼ਾਂ ਤੋਂ ਅਫੈਕਟ ਹੋਏ ਹੋ ਉਹ ਸਾਰੇ ਹਾਈ ਰਾਈਜ਼ ਪ੍ਰੋਜੈਕਟਸ ਨੇ, ਹਾਂਜੀ ਕੌਂਡੋਜ਼ ਨੇ। ਤੁਸੀਂ ਲੋ ਰਾਈਜ਼ ਪ੍ਰੋਜੈਕਟ ਦੇ ਵਿੱਚ ਜਾਂ ਟਾਊਨ ਜਾਂ ਡਿਟੈਚ ਦੇ ਵਿੱਚ ਯੂ ਕੈਨ ਗੋ ਵੈਰੀ ਫ੍ਰੀ। ਚਲੋ ਜਿਵੇਂ ਕਿ ਤੁਸੀਂ ਕਾਫੀ ਵੱਡੀ ਟੀਮ ਵੀ ਰਨ ਕਰ ਰਹੇ ਹੋ, ਠੀਕ ਹੈ, ਤੇ ਰੀਅਲਟਰਸ ਵਾਸਤੇ, ਕਿਉਂਕਿ ਰੀਅਲਟਰਸ ਇਸ ਵੇਲੇ ਬੜੇ ਔਖੇ ਦੌਰ ਚੋਂ ਲੰਘ ਰਹੇ ਆ, ਬਹੁਤ ਸਾਰੇ ਰੀਅਲਟਰਸ ਹੈ ਜਿਹੜੇ ਆਪਾਂ ਨੂੰ ਪਤਾ ਮਾਰਕੀਟ ਸਲੋ ਹੈਗੀ ਹੈ, ਜਿਨ੍ਹਾਂ ਨੂੰ ਅੱਜ ਆਪਦਾ ਪ੍ਰੋਫੈਸ਼ਨ ਕੈਰੀ ਔਨ ਕਰਨਾ ਮੁਸ਼ਕਿਲ ਹੋਇਆ ਵਾ। ਕਈ ਬੰਦੇ ਔਡ ਜੌਬਸ ਵੀ ਕਰ ਰਹੇ ਆ, ਕੋਈ, ਚਲੋ ਹਰ ਬੰਦੇ ਨੇ ਸਰਵਾਈਵ ਕਰਨਾ, ਨਥਿੰਗ ਰੋਂਗ, ਪਰ ਜਿਹੜੇ ਰੀਅਲਟਰਸ ਭਰਾ ਆਪਣੇ, ਉਹਨਾਂ ਬਾਰੇ ਤੁਹਾਡਾ ਕੀ ਮੈਸੇਜ ਹੈ? ਕਿ ਹਾਲਾਂਕਿ ਬਹੁਤ ਔਖਾ ਟਾਈਮ ਤਾਂ ਲੰਘ ਗਿਆ ਮੇਰੇ ਹਿਸਾਬ ਨਾਲ, ਨਾ ਉਹ ਅੱਛਾ ਟਾਈਮ ਹੀ ਆਉਣਾ ਲੱਗੇ, ਪਰ ਫਿਰ ਵੀ ਤੁਹਾਡੀ ਉਹਨਾਂ ਨੂੰ ਕੀ ਰਾਏ ਹੈ, ਕੀ ਮੈਸੇਜ ਹੈ? ਦੇਖੋ ਮੈਂ ਉਹਨਾਂ ਨੂੰ ਉਹੀ ਰਾਏ ਦੇਵਾਂਗਾ ਜਿਹੜਾ ਮੈਂ ਆਪਣੀ ਟੀਮ ਨੂੰ ਦਿੰਦਾ, ਹਾਂਜੀ, ਰਾਈਟ। ਸੋ ਉਹ ਇਹ ਹੁੰਦਾ ਹੈ ਕਿ ਜਿਹੜੀ ਲਾਈਫ ਦੀ ਵੈਸੇ ਵੀ ਫਿਲਾਸਫੀ ਹੈ ਕਿ ਜਿਹੜੀ ਚੀਜ਼ ਤੁਹਾਡੇ ਹੱਥ 'ਚ ਹੈ ਉਹਦੀ ਤੁਸੀਂ ਵਰੀ ਕਰੋ, ਜਿਹੜੀ ਤੁਹਾਡੇ ਹੱਥ 'ਚ ਨਹੀਂ ਉਹਦੀ ਵਰੀ ਨਾ ਕਰੋ। ਸੋ ਮੇਰੇ ਹੱਥ 'ਚ ਕੀ ਹੈ? ਮੇਰੀ ਜਿਹੜੀ ਹਾਰਡ ਵਰਕ, ਹਾਂਜੀ, ਮੇਰੀ ਪ੍ਰੋਸਪੈਕਟਿੰਗ, ਸਟੇਇੰਗ ਔਨ ਟੌਪ ਆਫ ਦ ਥਿੰਗਸ, ਮੈਂ ਆਪਣਾ ਕੰਮ ਕਰ ਰਿਹਾ ਕਿ ਨਹੀਂ ਕਰ ਰਿਹਾ। ਜੇ ਹੁਣ ਤੁਸੀਂ ਕਿਸੇ ਵੀ ਪ੍ਰੋਫੈਸ਼ਨ 'ਚ ਦੇਖਦੇ ਹੋ ਤਾਂ ਮਿਨੀਮਮ 40 ਘੰਟੇ ਤੋਂ ਥੱਲੇ ਤਾਂ ਜੌਬ ਵੀ ਨਹੀਂ ਹੈ, ਸਹੀ ਹੈ, ਬਿਜ਼ਨਸ 60 ਘੰਟੇ। ਜੇ ਹੁਣ ਤੁਸੀਂ ਡਾਊਨ ਮਾਰਕੀਟ 'ਚ ਆਪਣੇ ਆਵਰਸ ਘਟਾਤੇ 20 ਦੇ, ਹਾਂਜੀ, ਰਾਈਟ, ਤਾਂ ਫਿਰ ਤਾਂ ਤੁਸੀਂ ਨੈਗੇਟਿਵ ਸਪਾਇਰਲ 'ਚ ਫਸ ਗਏ, ਸਹੀ, ਰਾਈਟ। ਮਤਲਬ ਕਿ ਜਦੋਂ ਮਾਰਕੀਟ ਬਿਜ਼ੀ ਸੀ ਤੁਸੀਂ 50-60 ਘੰਟੇ ਲਾ ਰਹੇ ਸੀ ਕੰਮ ਤੇ ਜਦੋਂ ਮਾਰਕੀਟ ਡਾਊਨ ਆਈ ਬਜਾਏ ਕਿ ਉਦੋਂ 70-80 ਲਾਉਂਦੇ, ਤੁਸੀਂ ਅੱਧੇ ਕਰਤੇ, ਸਹੀ ਹੈ। ਤੇ ਦੈਟ ਮਿਸਟੇਕ ਯੂ ਸ਼ੁੱਡ ਨਾਟ ਮੇਕ, ਓਕੇ, ਰਾਈਟ। ਉਹਦੇ ਵਿੱਚ ਤੁਹਾਡੀ ਜਿਹੜੀ, ਜੇ ਤੁਸੀਂ ਵੱਧ ਨਹੀਂ ਲਾ ਸਕਦੇ ਘੱਟ ਵੀ ਨਾ, ਤੁਸੀਂ ਘੱਟ ਨਹੀਂ ਲਾਣਾ। ਉਹਦੇ ਵਿੱਚ ਜੇ ਕਈ ਵਾਰੀ ਲੋਕਾਂ ਨੇ ਹੁੰਦਾ ਕਿ ਅਸੀਂ ਕਰੀਏ ਕੀ, ਦੈਟ ਇਜ਼ ਦਾ ਟਾਈਮ ਟੂ ਆਪਣੀ ਸਕਿੱਲ ਇੰਪਰੂਵਮੈਂਟ, ਨੈਟਵਰਕਿੰਗ, ਟ੍ਰੇਨਿੰਗ ਤੁਸੀਂ ਵਧਾਓ ਆਪਣੀ। ਦੂਸਰੀ ਚੀਜ਼ ਤੁਸੀਂ ਆਪਣੀ ਜਿਹੜੀ ਨੈਟਵਰਕਿੰਗ ਆਪਣੀ ਵਧਾਓ, ਪ੍ਰੋਸਪੈਕਟਿੰਗ ਵਧਾਓ, ਰਾਈਟ। ਸੋ ਓਵਰਆਲ ਜਿਹੜੀ ਆਪਣੀ ਪਰਸਨੈਲਿਟੀ ਦੀ ਗਰੋਥ ਆ ਉਸ ਚੀਜ਼ ਨੂੰ ਤੁਸੀਂ ਕਰੋ ਤਾਂ ਕਿ ਮਾਰਕੀਟ 'ਚ ਜਦੋਂ ਤੁਹਾਨੂੰ, ਜੇ ਤੁਸੀਂ ਸਟਿਕ ਅਰਾਊਂਡ ਕਰ ਰਹੇ, ਇਸੇ ਨੂੰ ਕਰ ਰਹੇ ਨਾ ਕਿ ਵੀ ਅੱਗੇ ਮਾਰਕੀਟ ਟਰਨ ਅਰਾਊਂਡ ਹੋਣੀ ਹੈ, ਤਾਂ ਤੁਸੀਂ ਉਹਦੀ ਤਿਆਰੀ 'ਚ ਟਾਈਮ ਲਾਓ ਬਜਾਏ ਕਿ ਉਸ ਚੀਜ਼ ਦੇ ਬਾਰੇ ਕੰਪਲੇਂਟ ਕਰਨ ਦੇ ਕਿ ਮਾਰਕੀਟ ਨਹੀਂ ਚੱਲਦੀ। ਜੇ ਔਰ ਮੈਂ ਦੇਖਿਆ ਕਿ ਜਿਹੜੇ ਬੰਦੇ ਕੰਮ ਕਰਨ ਵਾਲੇ ਸੀ ਉਹਨਾਂ ਦੇ ਵੀ ਅੱਧਾ ਟਾਈਮ ਕਰਦਾ, ਅੱਧਾ ਕਰਨ ਦਾ ਟਾਈਮ ਨਹੀਂ, ਇਹ ਵੱਧ ਕਰਨ ਦਾ ਟਾਈਮ ਨਹੀਂ। ਉਹ ਠੀਕ ਹੈ, ਪਰ ਉਹਨਾਂ ਦਾ ਵੀ ਕੈਸ਼ ਫਲੋ ਹੈ ਜਿਹੜਾ, ਦੇਖੋ ਨੈਚੁਰਲੀ ਜਿਹੜੇ ਰੀਅਲਟਰਸ ਉਹਨਾਂ ਨੇ ਵੀ ਪ੍ਰਾਪਰਟੀਆਂ ਬਾਈ ਕਰ ਲਈਆਂ, ਮਾਰਕੀਟ ਦਾ ਸਿਨੈਰੀਓ, ਰੇਟ ਆਫ ਇੰਟਰਸਟ ਵੱਧ ਗਏ, ਆਮਦਨ ਘਟ ਗਈ, ਤਾਂ ਕੈਸ਼ ਫਲੋ ਉਹ ਕਿਵੇਂ ਆਪਦਾ ਮੈਨੇਜ ਕਰ, ਕਿਉਂਕਿ ਇਹ ਸਭ ਤੋਂ ਵੱਡੀ ਜਿਹੜੀ ਇਸ ਵੇਲੇ ਇਸ਼ੂ ਹੈਗਾ। ਦੇਖੋ ਜਿਹੜੀ ਚੀਜ਼ ਅਸੀਂ ਲੋਕਾਂ ਨੂੰ ਪ੍ਰੀਚ ਕਰ ਰਹੇ ਪਹਿਲਾਂ ਆਪਣੇ ਆਪ ਤੇ ਲਾਓ ਨਾ, ਜਿਹੜਾ ਮੇਰਾ ਪੋਰਟਫੋਲੀਓ ਪਹਿਲਾਂ ਆਪਣਾ ਆਪਟੀਮਾਈਜ਼ ਕਰੋ, ਠੀਕ ਹੈ। ਜੇ ਤੁਹਾਡੇ ਕੋਲ ਇਨਵੈਸਟਮੈਂਟ ਪ੍ਰਾਪਰਟੀਜ਼ ਹੈ ਜਿਹੜੀਆਂ ਤੁਹਾਨੂੰ ਟਰਬਲ ਦੇ ਰਹੀਆਂ ਨੇ, ਉਹਨਾਂ ਨੂੰ ਕੱਢ ਕੇ ਐਸੀਆਂ ਪ੍ਰਾਪਰਟੀਜ਼ ਪਾਓ ਜਿਹੜੀ ਅੱਜ ਦੇ ਟਾਈਮ 'ਚ ਵੀ ਪੋਜ਼ਿਟਿਵ ਕੈਸ਼ ਫਲੋ ਦਿੰਦੀ ਹੈ, ਪਹਿਲਾਂ ਤਾਂ ਉਹ ਫਿਕਸ ਕਰੋ, ਠੀਕ ਹੈ, ਠੀਕ ਹੈ ਜੀ। ਸੋ ਦੂਸਰੀ ਚੀਜ਼ ਹੈ ਜਿਸ ਤਰ੍ਹਾਂ ਕਿ ਫਿਕਸਰ ਅਪਰ ਪ੍ਰਾਪਰਟੀਜ਼ ਨੇ, ਜੇ ਤੁਹਾਡੇ ਕੋਲ ਆਪਸ਼ਨ ਹੈ, ਤੁਹਾਡੇ ਕੋਲ ਟਾਈਮ ਹੈ, ਤਾਂ ਫਿਕਸਰ ਅਪਰ ਦੇ ਵਿੱਚ ਤੁਸੀਂ ਆਪਣਾ ਕੰਮ ਕਰਕੇ ਉਹਨੂੰ ਕਰਕੇ ਦੇਖ ਲਓ, ਤੁਹਾਨੂੰ ਕਮ ਸੇ ਕਮ ਪ੍ਰੈਕਟਿਸ ਹੋਏਗੀ ਉਸ ਚੀਜ਼ ਦੀ, ਰਾਈਟ। ਜਿਹੜੀ ਵੀ ਚੀਜ਼ ਤੁਹਾਡੇ ਪੋਰਟਫੋਲੀਓਜ਼ ਨੂੰ, ਜਿਹੜੀ ਤੁਸੀਂ ਕਲਾਇੰਟਸ ਨੂੰ ਵੀ ਐਜੂਕੇਟ ਕਰਨਾ, ਜੇ ਤੁਸੀਂ ਆਪਣੇ ਆਪ ਨੂੰ ਉਸ ਦੀ ਚੀਜ਼ ਤੁਹਾਨੂੰ ਕੱਢੋਗੇ ਤੇ ਨਾਲੇ ਤੁਹਾਡੇ ਪੈਸੇ ਵੀ ਬਣ ਗਏ, ਨਾਲੇ ਤੁਹਾਡੀ ਨੌਲੇਜ ਵਧੇਗੀ ਉਸ ਚੀਜ਼ ਦੀ। ਸੋ ਟਰਾਈ ਆਊਟ ਦੋਜ਼ ਥਿੰਗਸ, ਰਾਈਟ। ਸੋ ਉਹ ਹਰੇਕ ਦਾ ਕੇਸ ਡਿਫਰੈਂਟ ਹੋਏਗਾ। ਸੋ ਡਿਪੈਂਡਿੰਗ ਔਨ ਕਿੰਨਾ ਐਕਸਪੀਰੀਅੰਸ ਹੈ, ਪਾਸਟ ਉਹਨਾਂ ਦਾ ਕਲਾਇੰਟਲ ਕੀ ਹੈ, ਰਾਈਟ, ਅੱਗੇ ਕੀ ਹੈ, ਉਹਦੇ ਹਿਸਾਬ ਨਾਲ ਐਵਰੀਵਨ ਵਿਲ ਹੈਵ ਟੂ ਮੇਕ ਐਡਜਸਟਮੈਂਟਸ। ਪਰ ਜਿਹੜੀ ਚੀਜ਼ ਤੁਹਾਡੇ ਹੱਥ 'ਚ ਹੈ ਉਹ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਤੁਹਾਡੀ ਐਫਰਟ ਔਰ ਜਿਹੜੀ ਵਿਜ਼ਨ ਹੈ ਉਹਨੂੰ ਅੱਗੇ ਵਧਾਓ ਤਾਂ ਕਿ ਤੁਸੀਂ ਆਪਣੇ ਵੀ ਹੈਲਪ ਕਰੋ ਤੇ ਕਲਾਇੰਟਸ ਦੀ ਕਰੋ, ਠੀਕ ਹੈ। ਇੱਕ ਆਪਾਂ ਗੱਲ ਕਰਦੇ ਹਾਂ ਜਿਹੜੇ ਬਿਗ ਕਮਰਸ਼ੀਅਲ ਇਨਵੈਸਟਰ ਹੈ, ਜਿਹੜੇ ਲੈਂਡ ਪੂਲਿੰਗ ਕਰਦੇ ਆ, ਲੈਂਡਸ 'ਚ ਇਨਵੈਸਟਮੈਂਟ ਕਰਦੇ ਆ, ਡਿਵੈਲਪਮੈਂਟ ਪ੍ਰੋਜੈਕਟਸ 'ਚ ਇਨਵੈਸਟ ਕਰਦੇ ਆ, ਉਹਨਾਂ ਬਾਰੇ ਤੁਹਾਡੀ ਕੀ ਰਾਏ ਹੈ ਕਿ ਦਿਸ ਇਜ਼ ਦਾ ਰਾਈਟ ਟਾਈਮ ਟੂ ਗੈਟ ਇਨਟੂ ਦ ਇਨਵੈਸਟਮੈਂਟਸ ਔਰ ਦੇ ਸ਼ੁੱਡ ਵੇਟ? ਕੀ ਕਰਨਾ ਚਾਹੀਦਾ ਉਹਨਾਂ ਨੂੰ? ਦੇਖੋ ਰਾਈਟ ਟਾਈਮ ਕੀ ਹੈ ਦੀ, ਰਾਈਟ ਟਾਈਮ ਹੈ ਕਿ ਆਰ ਯੂ ਫਾਈਂਡਿੰਗ ਅ ਡੀਲ ਔਰ ਨਾਟ, ਠੀਕ ਹੈ। ਹੁਣ ਸਾਨੂੰ ਇਹ ਵੀ ਪਤਾ ਹੈ ਕਿ ਜਦੋਂ ਵੀ ਮਾਰਕੀਟ ਟਾਈਟ ਹੁੰਦੀ ਹੈ, ਹਾਂਜੀ, ਉਹਦੇ ਵਿੱਚ
ਕਈ ਬੰਦੇ ਜਿਹੜੇ ਨੇ ਜਿਹਦੇ ਤੇ ਡੀਪ ਪਾਕਟਸ ਵਾਲੇ ਹੁੰਦੇ ਨੇ, ਮੋਰ ਉਹਨਾਂ ਦੀ ਵਿਜ਼ਨ ਹੁੰਦੀ ਹੈ, ਉਹਨਾਂ ਨੇ ਉਹ ਆਪਣੇ ਆਪ ਨੂੰ ਬਚਾ ਲੈਂਦੇ ਨੇ। ਕਾਫੀ ਬੰਦੇ ਹਾਈਪ ਦੇ ਵਿੱਚ ਆਏ ਹੁੰਦੇ ਹਰ ਚੀਜ਼ 'ਚ, ਚਾਹੇ ਕਮਰਸ਼ੀਅਲ ਹੈ, ਚਾਹੇ ਰੈਜ਼ੀਡੈਂਸ਼ੀਅਲ ਹੈ, ਚਾਹੇ ਡਿਵੈਲਪਮੈਂਟ ਹੈ। ਉਹ ਜੋ ਨਹੀਂ ਕੈਰੀ ਕਰ ਰਹੇ ਉਹ ਡੀਲਸ ਮਾਰਕੀਟ 'ਚ ਅਵੇਲੇਬਲ ਹੈ, ਰਾਈਟ। ਸੋ ਤੁਸੀਂ ਇਸ ਵੇਲੇ ਯੂ ਕੈਨ ਪਿਕ ਸਮਥਿੰਗ ਜਿਹੜੀ ਆਪਣੀ $100 ਦੀ ਚੀਜ਼ ਆ ਤੁਹਾਨੂੰ 75 'ਚ ਮਿਲਦੀ ਹੈ ਜਾਂ 60 'ਚ ਮਿਲਦੀ ਹੈ, ਤਾਂ ਉਹੀ ਤੁਹਾਡੀ ਅਪਰਚੁਨਿਟੀ ਹੈ। ਸਹੀ ਹੈ, ਰਾਈਟ। ਸੋ ਉਹਦੇ ਵਿੱਚ ਇਹ ਹੈ ਕਿ ਜੇ ਹੁਣ ਲੈਂਡ ਡਿਵੈਲਪਮੈਂਟ ਹੈ, ਹੁਣ ਅਸੀਂ ਲੈਂਡ ਡਿਵੈਲਪਮੈਂਟ ਪ੍ਰੋਜੈਕਟਸ ਨੂੰ ਵੀ ਹੈਂਡਲ ਕਰਦੇ ਹਾਂ। ਸੋ ਉਹ ਇੱਕ ਡਿਫਰੈਂਟ ਮਾਈਂਡ ਸੈਟ ਹੈ। ਉਹ ਤੁਸੀਂ ਇਸ ਢੰਗ ਨਾਲ ਨਹੀਂ ਆ ਸਕਦੇ ਕਿ ਮੈਂ ਅੱਜ ਜਾਣਾ ਤਾਂ ਕੱਲ ਮੇਰਾ ਪ੍ਰੋਫਿਟ ਆਣਾ ਹੈ। ਤੁਹਾਡੇ ਕੋਲ ਕੈਪੀਟਲ ਪਈ ਹੈ, ਤੁਸੀਂ ਰਾਈਟ ਪ੍ਰੋਜੈਕਟ ਤੁਸੀਂ ਖਰੀਦ ਕੇ ਰੱਖ ਲੈਂਦੇ, ਮਾਰਕੀਟ ਟਰਨ ਅਰਾਊਂਡ ਹੁੰਦੀ ਹੈ ਤੇ ਤੁਸੀਂ ਉਹਨੂੰ ਉਸ ਹਿਸਾਬ ਨਾਲ ਚੱਲਦੇ। ਜਿਹੜੇ ਵੱਡੇ ਬਿਲਡਰਸ ਉਹ ਵੀ ਤਾਂ ਇਹੀ ਕਰਦੇ ਹਨ ਨਾ, ਦੇ ਡੂ ਲੈਂਡ ਬੈਂਕਿੰਗ 5, 10, 15 years in advance, yes, right? So ਉਹ ਜਿਹੜੀ ਨਹੀਂ, ਪਰ ਉਹ ਐ ਜਿਹੜੇ ਵੱਡੇ ਬਿਲਡਰ ਆ, ਚਲੋ ਉਹਨਾਂ ਦਾ ਉਸ ਤਰ੍ਹਾਂ ਦਾ ਸਰਕਲ ਬਣਿਆ ਹੁੰਦਾ। ਨਹੀਂ, ਪਰ ਜਿਹੜਾ ਛੋਟਾ ਬੰਦਾ ਹੈ, ਛੋਟੇ ਬੰਦੇ ਦਾ ਜਿਹੜਾ ਚੈਲੰਜ ਹੁੰਦਾ ਉਹ ਇਹ ਹੁੰਦਾ ਹੈ ਵੀ ਜੇ ਅੱਜ ਮੈਂ ਲੈਂਡ ਕੋਈ ਬਾਏ ਕੀਤੀ ਹੈ ਤਾਂ ਮੈਨੂੰ ਜਿਹੜੀ ਇੰਟਰਸਟ ਕਾਸਟ ਹੈ ਉਹ ਘੱਟੋ ਘੱਟ ਪਵੇ, ਉਹਦਾ ਜਿਹੜਾ ਟਰਨ ਅਰਾਊਂਡ ਪੀਰੀਅਡ ਹੈ ਐਵਰੀਬਾਡੀ ਟਰਾਈਜ਼ ਟੂ ਮਿਨੀਮਾਈਜ਼ ਇਟ। ਨਹੀਂ, ਪਰ ਸਾਈਜ਼ ਛੋਟਾ ਹੋ ਜਾਏਗਾ ਨਾ ਵਿਕਰਮ ਜੀ। ਦੇਖੋ ਜਿਹੜੇ ਬਿਲਡਰਸ ਅਸੀਂ ਗੱਲ ਕਰਦੇ ਹਾਂ, ਵੀ ਆਰ ਟਾਕਿੰਗ ਅਬਾਊਟ ਜੇ ਕੋਈ $200 ਤੋਂ $500 ਮਿਲੀਅਨ ਦੀ ਲੈਂਡ ਪਈ ਹੈ ਜਾਂ ਬਿਲੀਅਨ, $1.5 ਬਿਲੀਅਨ ਦਾ ਪੋਰਟਫੋਲੀਓ ਪਿਆ, ਵੱਡੇ ਤੇ ਛੋਟੇ ਦਾ ਫਰਕ ਸਿਰਫ ਇੰਨਾ ਕਿ ਛੋਟੇ ਵਾਲੇ ਕੋਲ 2 ਮਿਲੀਅਨ ਦੀ ਹੋਏਗੀ, 200 ਮਿਲੀਅਨ ਦੀ ਨਹੀਂ ਹੋਏਗੀ, ਪਰ ਪ੍ਰਿੰਸੀਪਲ ਤਾਂ ਸੇਮ ਰਹਿਣਾ। ਨਹੀਂ, ਮੇਰਾ ਸਿਰਫ ਉਹਦੇ 'ਚ ਇਹ ਹੈ ਪ੍ਰਿੰਸੀਪਲ, ਉਹ ਨੋ ਡਾਊਟ ਟਿਕਟ ਸਾਈਜ਼ ਛੋਟਾ ਹੋ ਗਿਆ। ਮੇਰਾ ਉਹਦੇ 'ਚ ਇਹ ਵੀ ਇੱਕ ਹੁੰਦਾ ਵੀ ਅੱਜ ਨੈਚੁਰਲੀ ਐਵਰੀਬਾਡੀ ਟਰਾਈ ਟੂ ਰਿਡਿਊਸ ਦੇਅਰ ਟਾਈਮ ਸਪੈਨ ਇਨਵੈਸਟਮੈਂਟ ਦਾ। ਨਹੀਂ, ਪਰ ਉਹ ਫਿਰ ਲੈਂਡ ਡਿਵੈਲਪਮੈਂਟ ਦਾ ਪਾਰਟ ਹੀ ਨਹੀਂ ਹੈ। ਲੈਂਡ ਡਿਵੈਲਪਮੈਂਟ ਯੂ ਕੈਨ ਨਾਟ ਪ੍ਰੈਡਿਕਟ। ਲੈਂਡ ਡਿਵੈਲਪਮੈਂਟ ਦੇ ਵਿੱਚ ਤੁਹਾਡੀ ਕੈਰਿੰਗ ਕੈਪੈਸਿਟੀ ਚਾਹੀਦੀ ਹੈ। ਤੁਸੀਂ ਚੱਕੋ ਹੀ ਉਹ ਜਿਹੜਾ ਤੁਸੀਂ ਆਪਣਾ ਚੱਲ ਸਕਦੇ ਜੇ 'ਚ ਇੰਟਰਸਟ ਨਹੀਂ ਹੈ ਜਾਂ ਉਸ ਹਿਸਾਬ ਦਾ। ਹਾਂ, ਜੇ ਤੁਸੀਂ ਪੋਜ਼ਿਟਿਵ ਕੈਸ਼ ਫਲੋ ਚਾਹੁੰਦੇ ਆ ਫਿਰ ਪਲਾਜ਼ਾ ਫੜੋ ਜਾਂ ਅਪਾਰਟਮੈਂਟ ਬਿਲਡਿੰਗ ਫੜੋ, ਜਾਂ ਅੱਜ ਕੱਲ੍ਹ ਉਹ ਜਿਹੜਾ MLI ਪ੍ਰੋਗਰਾਮ ਚੱਲ ਰਿਹਾ CMSC ਦਾ, ਠੀਕ ਹੈ, ਰਾਈਟ, ਤੁਸੀਂ ਉਹਦੇ ਵਿੱਚ ਜਾਓ ਜਿਹਦੇ 5% ਡਾਊਨ ਦੇ ਕੇ ਰੈਸਟ ਡਾਊਨ ਤੁਸੀਂ 50 years ਐਮੋਰਟਾਈਜ਼ੇਸ਼ਨ, ਹਾਂ, ਉਹਦੇ ਨਾਲ ਤੁਹਾਨੂੰ ਕੈਸ਼ ਫਲੋ ਹੈ, ਠੀਕ ਹੈ। ਸੋ ਜੇ ਤੁਹਾਨੂੰ ਕੰਸਰਨ ਹੈ ਕਿ ਮੈਨੂੰ ਇਮੀਡੀਏਟਲੀ ਮਨੀ ਚਾਹੀਦੀ, ਡਿਪੈਂਡਿੰਗ ਔਨ ਪਰਸਨ ਟੂ ਪਰਸਨ, ਦੇ ਨੀਡ ਟੂ ਗੋ ਇਨਟੂ ਜਿਹੜਾ CMSC MLA ਪ੍ਰੋਗਰਾਮ। ਦੂਸਰਾ ਜਿਹੜਾ ਹੈਗਾ ਆਪਣਾ ਕੋਈ ਪਲਾਜ਼ਾਸ ਵਗੈਰਾ ਜਾ ਸਕਦੇ ਆ, ਕੋਈ ਬਿਜ਼ਨਸ ਜਾਣਾ, ਬਿਜ਼ਨਸ ਦੇ ਹੈਵ ਟੂ ਬੀ ਵੈਰੀ ਕੇਅਰਫੁਲ, ਉਹ ਬਿਜ਼ਨਸ ਜਾ ਸਕਦੇ ਆ। ਪਰ ਲੈਂਡ ਡਿਵੈਲਪਮੈਂਟ ਇਜ਼ ਅ ਟੋਟਲੀ ਡਿਫਰੈਂਟ ਕਲਾਇੰਟੇਲ। ਉਹਦੇ ਨਹੀਂ ਲੈਂਡ ਡਿਵੈਲਪਮੈਂਟ ਵਾਲਾ ਬੰਦਾ ਜੇ ਇਫ ਹੀ ਇਜ਼ ਕਮਿੰਗ ਇਨ ਵਿਦ ਦਿਸ ਥਿੰਗ ਕਿ ਹੀ ਇਜ਼ ਟਾਈਟ ਵਿਦ ਐਨੀਥਿੰਗ, ਹੀ ਸ਼ੁਡ ਨਾਟ ਗੋ। Okay, land development is not for him. He should have enough money to put aside away. ਸਰਪਲਸ ਮਨੀ ਹੋਣੀ ਚਾਹੀਦੀ ਜਿਹੜੀ ਉਹ ਸੋਚਦਾ ਮੈਂ ਪਾਰਕ ਕਰਨੀ ਹੈ। ਕਿਉਂਕਿ ਉਹਦੀ ਉਹ ਪਤਾ ਨਹੀਂ ਟਾਈਮ ਲਾਈਨ ਵੀ ਉਹਦੀ, ਆਪਾਂ 2 ਸਾਲ ਮੰਨ ਕੇ ਚੱਲੀ, ਹੋ ਸਕਦਾ 4 ਸਾਲ ਲੱਗ ਜਾਣ। ਪਰ ਐਟ ਦੀ ਐਂਡ ਦੇ ਵਿਲ ਮੇਕ ਮਨੀ, ਗੁੱਡ ਮਨੀ। ਲੈਂਡ ਆਪਣੇ ਆਪ 'ਚ ਵੀ ਵੱਧਦੀ ਹੈ ਤੇ ਜਿੱਦਾਂ ਉਹਦੀ ਜ਼ੋਨਿੰਗ ਅਪਰੂਵਲਸ ਵੱਧਦੀ ਹੈ ਉਦਾਂ ਵੀ ਵੱਧਦੀ ਹੈ। ਸਹੀ ਹੈ। ਸਾਰੇ ਬਿਲਡਰਸ ਇਸੇ ਚੀਜ਼ ਤੇ ਕੰਮ ਕਰਦੇ ਆ, ਰਾਈਟ। ਸੋ ਤੁਸੀਂ ਔਰ ਉਹ ਸਾਰੇ ਦੇ ਆਰ ਮੇਕਿੰਗ ਗੁੱਡ ਮਨੀ, ਪਰ ਇਟ ਇਜ਼ ਅ ਡਿਫਰੈਂਟ ਟਾਈਪ ਆਫ ਇਨਵੈਸਟਮੈਂਟ। ਦਿਸ ਇਜ਼ ਨਾਟ ਕਿ ਵੀ ਤੁਹਾਡੇ ਕੋਲ 2 ਲੱਖ ਸਪੇਅਰ ਹੋਇਆ ਤੁਸੀਂ ਕਿਹਾ ਮੈਨੂੰ ਉਹਦੇ ਵਿੱਚ ਪਾਤਾ, ਨਹੀਂ, ਇਹ ਤਾਂ ਇਟ ਇਜ਼ ਡਿਫਰੈਂਟ ਗੇਮ। ਜਿਸ ਤਰ੍ਹਾਂ ਵਿੱਚ ਜੇ ਤੁਸੀਂ ਬਿਜ਼ਨਸ ਦੀ ਗੱਲ ਕੀਤੀ, ਕਿਉਂਕਿ ਆਪਣੀ ਟੀਮ ਕਾਫੀ ਵੱਡੀ ਹੈ ਤੇ ਬਿਜ਼ਨਸ 'ਚ ਵੀ ਆਪਾਂ ਕਾਫੀ ਡੀਲ ਕਰਦੇ ਹਾਂ, ਤੇ ਬਿਜ਼ਨਸਿਸ ਬਾਰੇ ਤੁਹਾਡਾ ਕੀ ਰਾਏ ਹੈ? ਜਿਹੜੇ ਛੋਟੇ ਬਿਜ਼ਨਸ ਹੈ, 2, 3, 4, 5 ਲੱਖ ਰੁਪਏ ਤੱਕ ਦੇ ਬਿਜ਼ਨਸ ਹੈਗੇ ਆ, ਡਾਲਰ ਤੱਕ ਦੇ, ਉਹਦੇ ਬਾਰੇ ਤੁਹਾਡਾ ਕੀ ਰਾਏ ਹੈ ਕਿ ਦਿਸ ਇਜ਼ ਅ ਗੁੱਡ ਟਾਈਮ ਟੂ ਗੈਟ ਇਨਟੂ ਦ ਬਿਜ਼ਨਸਿਸ ਬਿਕਾਜ਼ ਅਨਸਰਟਨਟੀ ਹੈਗੀ ਹੈ, ਤੇ ਕਹਿ ਰਹੇ ਕਿ ਵੀ ਆਰ ਐਂਟਰਿੰਗ ਇਨਟੂ ਰਿਸੈਸ਼ਨ, ਤੇ ਨੈਚੁਰਲੀ ਬਿਜ਼ਨਸ ਹੈ ਜਿਹੜੇ ਬੜੇ ਥਿਨ ਲਾਈਨ ਤੇ ਚੱਲਦੇ ਆ ਉਹ, ਤੇ ਬੜੀ ਛੋਟੀ ਜੀ ਕੈਪੀਟਲ ਨਾਲ ਕੋਈ ਵੀ ਬੰਦੇ ਜ਼ਿਆਦਾਤਰ ਜਿਹੜੇ ਕੋਈ ਇਨੀਸ਼ੀਅਲੀ ਮਾਰਕੀਟ 'ਚ ਆਉਣਾ ਚਾਹੁੰਦੇ ਆ ਉਹ ਸਟਾਰਟ ਕਰਦੇ ਆ, ਤੇ ਬਿਜ਼ਨਸਿਸ ਬਾਰੇ ਤੁਹਾਡੀ ਕੀ ਰਾਏ ਹੈ? ਦੇਖੋ ਵਿਕਰਮ ਜੀ, ਮੈਂ 2-3 ਚੀਜ਼ਾਂ ਦੇਖੀਆਂ ਜਿਹੜੀਆਂ ਮੈਨੂੰ ਕਈ ਵਾਰੀ ਕੰਸਰਨ ਕਰਦੀਆਂ, ਰਾਈਟ। ਹੁਣ ਮੈਂ ਕਈ ਬਿਜ਼ਨਸ ਸੇਲ ਤੇ ਆਉਂਦੇ ਦੇਖਦਾ, ਫਰੈਂਚਾਈਜ਼ ਤੋਂ ਲੈਂਦੇ ਨੇ, 6-6, 7-7 ਲੱਖ ਡਾਲਰ ਦਾ ਉਹਨਾਂ ਨੂੰ ਸਟੋਰ ਤਿਆਰ ਕਰਕੇ ਦਿੰਦੇ ਆ, ਜਦ ਕਿ ਅਸੀਂ ਜਦੋਂ ਮੈਂ ਉਹਦਾ ਐਨਾਲਿਸਿਸ ਕਰਦਾ ਕਿ ਉਹਦੀ ਲੀਜ਼ ਹੋਲਡ ਇੰਪਰੂਵਮੈਂਟ ਦੀ ਕਾਸਟ ਮੈਨੂੰ 3-3.5 ਲੱਖ ਤੋਂ 4 ਲੱਖ ਤੋਂ ਵੱਧ ਕਈ ਵਾਰੀ ਨਹੀਂ ਦਿਖਦੀ, ਤੇ ਉਹ 'ਚ 20 ਤੋਂ 2 ਲੱਖ ਤੋਂ 2.5 ਲੱਖ ਡਾਲਰ ਐਕਸਟਰਾ ਪਹਿਲਾਂ ਹੀ ਉਹਨਾਂ ਨੇ ਦੇ ਦਿੱਤਾ, ਰਾਈਟ। ਜਿਹੜੇ ਨਵੇਂ ਫਰੈਂਚਾਈਜ਼ ਖੋਲਦੇ ਉਹਦੇ ਵਿੱਚ ਅਜੇ ਉਹ ਸਾਈਟ ਜਿਹੜੀ ਹੈ ਐਸਟੈਬਲਿਸ਼ ਨਹੀਂ ਹੋਈ, ਤੁਸੀਂ 6 ਤੋਂ 7 ਲੱਖ ਦੀ ਕੈਪੀਟਲ ਫਸਾਤੀ, ਥੋੜਾ ਜਿਹਾ ਮੈਨੂੰ ਉਹ 'ਚ ਰਿਸਕ ਜ਼ਿਆਦਾ ਲੱਗਦਾ। ਉਹਦੀ ਬਜਾਏ ਜਿਹੜਾ ਐਸਟੈਬਲਿਸ਼ ਬਿਜ਼ਨਸ ਹੈ ਉਹ ਬਾਈ ਕਰੋ, ਜਿਹੜਾ 15 ਤੋਂ 20 ਸਾਲ ਤੋਂ ਐਸਟੈਬਲਿਸ਼ ਆ, 10 ਸਾਲ ਤੋਂ ਐਸਟੈਬਲਿਸ਼ ਆ, 6-7 ਲੱਖ 'ਚ ਬਹੁਤ ਵਧੀਆ ਬਿਜ਼ਨਸਿਸ ਮਿਲ ਜਾਂਦੇ ਨੇ ਜਿਹੜੇ ਐਸਟੈਬਲਿਸ਼ ਨੇ। ਮੈਨੂੰ ਨਹੀਂ ਸਮਝ ਆਉਂਦਾ ਲੋਕੀ ਕਿੱਦਾਂ ਰਿਸਕ ਲੈ ਲੈਂਦੇ ਇਹਨਾਂ ਨਾਲ ਕਿ 6-7 ਲੱਖ ਦੀ ਜਾ ਕੇ ਬ੍ਰੈਂਡ ਨਿਊ ਉਹ ਜਗ੍ਹਾ ਲੈ ਲੈਂਦੇ ਆ ਜਿਹੜੀ ਕਿ ਇਨਫਲੇਟਡ ਹੈ,
ਕਾਸਟ ਉਹਦੀ 1500 2000 ਸਕੁਅਰ ਫੁੱਟ ਦੇ ਅੰਦਰ ਯੂਨਿਟ ਦੀ 3-4 ਲੱਖ ਤੋਂ ਵੱਧ ਹੈ ਹੀ ਨਹੀਂ, ਤਾਂ 6-7 ਲੱਖ ਤਾਂ ਪਹਿਲਾਂ ਦਿੱਤਾ। ਫਿਰ ਉਹ ਬਿਜ਼ਨਸ ਨੇ 6 ਮਹੀਨੇ ਬਿਲਡਅਪ ਹੋਣ ਨੂੰ ਟਾਈਮ ਲੱਗਣਾ, ਉਹ ਵੀ ਨੈਗੇਟਿਵ ਕੈਸ਼ ਫਲੋ ਐਡ ਹੋਣਾ। ਜਦਕਿ ਜਿਹੜਾ ਐਸਟੈਬਲਿਸ਼ ਬਿਜ਼ਨਸ ਹੈ ਉਹਦੇ ਵਿੱਚ ਮੈਂ ਸਿੰਪਲ ਮੇਰਾ ਰੂਲ ਆਫ ਥੰਬ ਜਿਹੜਾ ਮੈਂ ਜਿਸ ਹਿਸਾਬ ਨਾਲ ਅਪਰੇਜ਼ ਕਰਨ ਤੇ ਜਾਣਾ ਉਹਦੇ ਵਿੱਚ ਇਹ ਹੁੰਦਾ ਕਿ ਜੇ ਤਾਂ ਤੁਹਾਨੂੰ $7,000 ਵੀਕ ਦੀ ਉਹਦੀ ਸੇਲ ਹੈ, ਤੁਸੀਂ ਲੈਟਸ ਸੇ ਤੁਸੀਂ ਨੈਟ ਕਰ ਰਹੇ ਹੋ 60-70-80,000, ਉਹ ਤੁਸੀਂ ਆਪਣੀ ਜੌਬ ਬਾਏ ਕੀਤੀ ਹੈ, ਰਾਈਟ? ਉਹ ਤੁਸੀਂ ਜਿਹੜੀ ਨੈਟ ਇਨਕਮ ਦੇ 1 ਤੋਂ 2 ਗੁਣਾ ਤੋਂ ਵੱਧ ਪ੍ਰਾਈਸ ਨਾ ਦਿਓ, ਠੀਕ ਹੈ? ਜੇ 70-80,000 ਨੈਟ ਇਨਕਮ ਹੈ ਤਾਂ $1.5 ਲੱਖ ਤੋਂ ਉੱਤੇ ਉਹਦੀ ਵੈਲਿਊ ਨਾ ਦਿਓ। ਸਹੀ ਹੈ। ਉਸ ਤੋਂ ਬਾਅਦ ਕੀ ਹੁੰਦਾ ਕਿ ਲੈਟਸ ਸੇ ਤੁਹਾਨੂੰ 1.5 ਲੱਖ ਦੀ ਇਨਕਮ ਹੈ, 2 ਲੱਖ ਦੀ ਇਨਕਮ ਹੈ, 3 ਲੱਖ ਦੀ ਇਨਕਮ ਹੈ, ਤੁਹਾਡਾ ਟਾਈਮ ਤਾਂ ਉਨਾ ਹੀ ਲੱਗਿਆ ਨਾ। ਚਾਹੇ ਤੁਸੀਂ ਲੋ ਜੇ ਚੋਂ 80,000 ਨਿਕਲਦਾ ਸੀ ਜਾਂ ਜੇ ਚੋਂ 3 ਲੱਖ ਨਿਕਲਦਾ ਸੀ, ਤੇ ਰੈਸਟ ਆ ਜਿਹੜਾ ਉਹਦੀ ਇਨਵੈਸਟਮੈਂਟ ਦੀ ਰਿਟਰਨ। ਹਾਂਜੀ, ਐਗਜ਼ੈਕਟਲੀ। ਜਿਹੜੀ ਰੈਸਟ ਆਫ ਦਾ ਥਿੰਗ ਹੈ ਉਹ ਤੁਸੀਂ ਮਨੀ ਨਾ ਮਨੀ ਬਣਾ ਰਹੇ ਹੋ, ਉੱਥੇ ਤੁਸੀਂ 2 ਤੋਂ 3 ਦੀ ਰੇਸ਼ੋ ਦੇ ਨਾਲ ਦੇ ਰਹੇ, ਕਿਉਂਕਿ ਟੈਕਨੀਕਲੀ ਉਹ ਤੁਹਾਨੂੰ ਉਸ ਹਿਸਾਬ ਦੇ ਨਾਲ ਰਿਟਰਨ ਹਾਈ ਆ ਰਹੀ ਹੈ ਫਿਰ ਵੀ। ਸੋ ਉਹਦੇ ਵਿੱਚ ਇਹ ਵੀ ਹੋ ਜਾਂਦਾ ਕਿ ਤੁਹਾਨੂੰ ਸਾਰੇ ਪੈਟਰਨਸ ਵੀ ਦਿਖ ਜਾਂਦੇ। ਹਰ ਬਿਜ਼ਨਸ ਦਾ ਪੈਟਰਨ ਹੁੰਦਾ, ਕੋਈ ਬਿਜ਼ਨਸ ਸਮਰ 'ਚ ਪ੍ਰੋਫਿਟੇਬਲ ਹੈ, ਕੋਈ ਬਿਜ਼ਨਸ ਵਿੰਟਰ 'ਚ ਪ੍ਰੋਫਿਟੇਬਲ ਹੈ, ਰਾਈਟ? ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਵਿੰਟਰ ਦੇ ਵਿੱਚ ਵੀ ਮੈਂ ਸਰਵਾਈਵ ਕਰ ਸਕਦਾ ਨਹੀਂ ਕਰ ਸਕਦਾ, ਉਹ ਨੰਬਰਸ ਨੇ, ਬੈਕਅਪ ਕਰਨ ਨੂੰ ਹੈ। ਸੋ ਉਹ ਚੀਜ਼ ਦੇ ਵਿੱਚ ਇੱਕ ਤਾਂ ਰਿਸਕ ਕਰ ਜਾਂਦਾ। ਦੂਜੀ ਚੀਜ਼ ਇੱਕ ਮੈਂ ਹੋਰ ਕੌਸ਼ਨ ਕਰਦਾ ਹੁੰਦਾ ਪੀਪਲ ਨੂੰ ਜਿਨ੍ਹਾਂ ਨੇ ਬਾਏ ਕਰਨਾ, ਕਿ ਜਦ ਤੱਕ ਤੁਸੀਂ ਆਪ ਐਕਸਪੀਰੀਅੰਸ ਨਹੀਂ ਕੀਤਾ ਉਸ ਬਿਜ਼ਨਸ ਵਿੱਚ, ਡੂ ਨਾਟ ਜੰਪ ਇਨ। ਪਰ ਬਹੁਤ ਸਾਰੇ ਇਹੋ ਜਿਹੇ ਬਿਜ਼ਨਸ ਨਵੇਂ ਮਤਲਬ ਕਲਾਇੰਟਸ ਆਪਣੇ ਕੋਲ ਵੀ ਆਉਂਦੇ ਆ ਜਿਨ੍ਹਾਂ ਦਾ ਕੋਈ ਐਕਸਪੀਰੀਅੰਸ ਨਹੀਂ ਹੁੰਦਾ, ਫੋਨ ਆਉਂਦਾ ਭਾਜੀ ਗੈਸ ਸਟੇਸ਼ਨ ਲੈ ਦਿਓ। ਮੈਂ ਉਹਨਾਂ ਨੂੰ ਪੁੱਛਦਾ, ਮੈਂ ਕਿਹਾ ਤੁਸੀਂ ਗੈਸ ਸਟੇਸ਼ਨ ਰਨ ਕੀਤਾ ਕਦੇ? ਕਹਿੰਦੇ ਨਹੀਂ। ਤੇ ਮੈਂ ਕਿਹਾ ਵੀ ਜੇ ਨਹੀਂ ਕੀਤਾ, ਚਲੋ ਮਾੜੇ ਤੋਂ ਮਾੜਾ ਗੈਸ ਸਟੇਸ਼ਨ ਵੀ 2 ਤੋਂ 3 ਮਿਲੀਅਨ ਤੋਂ ਘੱਟ ਨਹੀਂ ਮਿਲਦਾ GTA ਦੇ ਅਰਾਊਂਡ। ਤੇ ਮੈਂ ਕਿਹਾ ਵੀ ਤੁਸੀਂ $1.5 ਮਿਲੀਅਨ ਦੀ ਇਨਵੈਸਟਮੈਂਟ ਕਰਨ ਲੱਗੇ ਹੋ, ਤੁਹਾਨੂੰ ਐਕਸਪੀਰੀਅੰਸ ਕੋਈ ਹੈ ਨਹੀਂ, ਹਾਊ ਯੂ ਗੋਨਾ ਰਨ ਇਟ? ਤਾਂ ਮੈਂ ਹਮੇਸ਼ਾ ਉਹਨਾਂ ਨੂੰ ਇਹ ਕਹਿਣਾ ਵੀ ਤੁਸੀਂ 6 ਮਹੀਨੇ ਕਿਤੇ ਲੱਗ ਕੇ ਬਿਜ਼ਨਸ ਨੂੰ ਲਰਨ ਕਰੋ, ਕਿਉਂਕਿ ਦੇਖੋ ਕੋਈ ਵੀ ਬੰਦਾ ਆਪਾਂ ਨੂੰ ਪਤਾ ਵੀ ਜਿਹਨੇ $1.5 ਮਿਲੀਅਨ ਲੈ ਕੇ ਆਉਣਾ ਹੈ, ਉਹ ਬੜੀ ਮੁਸ਼ਕਲ ਨਾਲ ਉਹਨੇ ਉਹ ਕੈਪੀਟਲ ਸਾਰੀ ਉਮਰ ਦੀ ਕਮਾਈ ਹੁੰਦੀ ਆ, ਤੇ ਉਹ ਕਮਾਈ ਹੈ ਜਿਹੜੀ ਉਹ ਬੜੀ ਸੋਚ ਸਮਝ ਕੇ ਇਨਵੈਸਟ ਹੋਣੀ ਚਾਹੀਦੀ ਹੈ। ਤੇ ਪਰ ਤੁਹਾਡੀ ਗੱਲ ਸਹੀ ਹੈ, ਚਾਹੇ ਦੇਖੋ ਜਿਹਨੇ $1.5 ਲੱਖ ਦਾ ਵੀ ਸ਼ੁਰੂ ਕਰਨਾ ਉਹਦੇ ਵਾਸਤੇ 20-50 ਹਜ਼ਾਰ ਹੀ ਵੱਡੀ ਅਮਾਊਂਟ ਹੈ, ਜਿਹੜੇ ਬੰਦੇ ਨੇ ਜਿਸ ਲੈਵਲ ਤੇ ਵੀ ਸ਼ੁਰੂ ਕਰਨਾ ਉਹਦੇ ਵਾਸਤੇ ਉਹੀ ਅਮਾਊਂਟ ਵੱਡੀ ਹੈ। ਤੇ ਕਿਸੇ ਵੀ ਕੰਮ 'ਚ ਆਉਣ ਤੋਂ ਪਹਿਲਾਂ ਐਕਸਪੀਰੀਅੰਸ ਜ਼ਰੂਰੀ ਹੈ, ਜਾਂ ਤੁਹਾਡਾ ਕੋਈ ਮੈਂਟਰ ਹੋਵੇ ਕਿ ਕੋਈ ਤੁਹਾਨੂੰ ਪਿੱਛੋਂ ਬੈਕਅਪ ਦੇ ਰਿਹਾ, ਤੁਸੀਂ ਕੰਮ 'ਚ ਆਏ ਪਰ ਕੋਈ ਤੁਹਾਨੂੰ ਪਿੱਛੋਂ ਗਾਈਡ ਕਰ ਰਿਹਾ, ਤਾਂ ਬੜੀ ਜ਼ਰੂਰੀ ਹੈ ਇਹ ਗੱਲ। ਤੇ ਥੈਂਕ ਯੂ ਸੋ ਮਚ, ਬੜਾ ਮਜ਼ਾ ਆਇਆ ਤੁਹਾਡੇ ਨਾਲ ਗੱਲਾਂ ਕਰਕੇ। ਗੱਲਾਂ ਤਾਂ ਹੋਰ ਵੀ ਬਹੁਤ ਹੈਗੀਆਂ, ਕਰਦੇ ਵੀ ਰਵਾਂਗੇ, ਪਰ ਇਹ ਹੁੰਦਾ ਵੀ ਜ਼ਿਆਦਾ ਫਿਰ ਲੰਬੀ ਹੋ ਜਾਊਗੀ ਵੀਡੀਓ ਆਪਣੀ, ਤੇ ਇਸ ਨੂੰ ਅੱਜ ਇੱਥੇ ਵਿਰਾਮ ਦਿੰਦੇ ਆ। ਪਰ ਥੈਂਕ ਯੂ ਸੋ ਮਚ, ਪਲੇਜ਼ਰ ਟਾਕਿੰਗ ਟੂ ਯੂ। ਹੋਪ ਕਰਦੇ ਆ ਕਿ ਸਾਡੇ ਸਰੋਤਿਆਂ ਨੂੰ ਵੀ ਗੱਲਾਂ ਪਸੰਦ ਆਉਣਗੀਆਂ। ਬਾਕੀ ਕਮੈਂਟਸ ਦੁਆਰਾ ਤੁਸੀਂ ਦੱਸੋ ਕਿ ਤੁਹਾਨੂੰ ਕੀ ਵਧੀਆ ਲੱਗਿਆ ਇਹਦੇ 'ਚ, ਹੋਰ ਤੁਸੀਂ ਕਿਹੜੇ ਟੌਪਿਕ ਤੇ ਗੱਲਬਾਤ ਹੈ ਜਿਹੜੀ ਸਾਡੀ ਅੱਗੇ ਵੇਖਣੀ ਚਾਹੁੰਦੇ ਹੋ। ਤੇ ਥੈਂਕ ਯੂ ਸੋ ਮਚ, keep sharing, keep liking. Thank you.